ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਤੱਕ ਪੰਜਾਬ ਮੈਂ ਤੁਹਾਡੇ ਨਾਲ ਸੁਖਿੰਦਰ ਸਿੰਘ ਮੇਰੇ ਨਾਲ ਸਿਆਸੀ ਮਾਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਉੱਤੇ ਚਰਚਾ ਕਰਾਂਗੇ ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਦੇ ਵਿੱਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ ਧੰਨਵਾਦ ਆਖਿਰਕਾਰ ਰਾਸ਼ਟਰਪਤੀ ਸਾਹਿਬ ਦੇ ਕੋਲ ਬਿੱਲ ਭੇਜ ਦਿੱਤੇ ਗਏ ਨੇ ਜਿਨ੍ਹਾਂ ਨੂੰ ਗਵਰਨਰ ਸਾਹਿਬ ਨੇ ਪ੍ਰਵਾਨਗੀ ਨਹੀਂ ਦਿੱਤੀ ਪ੍ਰੋਫੈਸਰ ਮੈਨੂੰ ਲੰਮਾ ਨਹੀਂ ਖਿੱਚਦਾ ਪਰ ਜੋ ਕੁਝ ਹੁਣ ਤੱਕ ਗਵਰਨਰ ਹਾਊਸ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਚਾਲੇ ਚੱਲ ਰਹੇ ਆ ਇਹ ਕਦੇ ਮਿੱਠੇ ਹੋ ਜਾਂਦੇ ਨੇ ਕਦੇ ਕੌੜੇ ਹੋ ਜਾਂਦੇ ਨੇ ਪਰ ਹੁਣ ਜੇ ਇਹ ਜਿਹੜੇ ਬਿੱਲ ਨੇ ਉਹਨਾਂ ਨੂੰ ਥੋੜਾ ਜਿਹਾ ਚਾਨਣਾ ਪਾਇਓ ਕਾਫੀ ਅਹਿਮ ਨੇ ਪੰਜਾਬ ਦੀ ਸਿਆਸਤ ਦੇ ਲਈ ਦੂਜਾ ਇਹ ਹੈ ਕਿ ਜੇ ਰਾਸ਼ਟਰਪਤੀ ਸਾਹਿਬ ਵੀ ਉਹਨਾਂ ਨੂੰ ਪ੍ਰਵਾਨਗੀ ਨਹੀਂ ਦਿੰਦੇ ਫਿਰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਹੈਸੀਅਤ ਕੀ ਹੋਏਗੀ ਜਾਂ ਪੰਜਾਬ ਦੀ ਸਿਆਸਤ ਦੇ ਉੱਤੇ ਉਹਦਾ ਕੀ ਅਸਰ ਪੈਣਾ ਹੈ ਕੀ ਉਹ ਬਿੱਲ ਗਵਰਨਰ ਸਾਹਿਬ ਨੂੰ ਪਾਸ ਕਰਨੇ ਚਾਹੀਦੇ ਸੀ ਜਾਂ ਨਹੀਂ ਪਾਸ ਕਰਨੇ ਚਾਹੀਦੇ ਸੀ ਕੀ ਗਵਰਨਰ ਸਾਹਿਬ ਧੱਕਾ ਕਰ ਰਹੇ ਨੇ ਜਾਂ ਸਰਕਾਰ ਧੱਕਾ ਕਰ ਰਹੀ ਹੈ ਇਹ ਥੋੜਾ ਜਿਹਾ ਖੁੱਲ ਕੇ ਦੱਸਿਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿਤੇ ਇਹ ਚਰਚਾ ਨਾ ਜਾਵੇ ਕਿ ਕਿਤੇ ਪੰਜਾਬ ਰਾਸ਼ਟਰਪਤੀ ਸਾਹਿਬ ਦੇ ਹੱਥਾਂ ਵਿੱਚ ਤਾਂ ਨਹੀਂ ਫੜਾਇਆ ਜਾ ਰਿਹਾ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਇੱਥੇ ਤਿੰਨ ਬਿੱਲ ਆ ਜਿਹੜਾ ਇੱਕ ਬਿੱਲ ਤੇ ਹੈਗਾ ਜਿਹੜਾ ਉੱਥੇ ਪ੍ਰਸਾਰਣ ਦਾ ਜਿਹਦੇ ਵਿੱਚ ਸਰਕਾਰ ਵੀ ਆਪਣਾ ਕੁਛ ਨਾ ਕੁਛ ਗੱਲਬਾਤ ਬਿੱਲ ਜਿਹੜਾ ਰੱਖਣਾ ਚਾਹੁੰਦੀ ਹੈ ਕਿ ਸਾਰਿਆਂ ਨੂੰ ਬਰਾਬਰ ਦਾ ਹਿੱਸਾ ਪੱਤੀ ਮਿਲੇ ਤੇ ਉਹ ਇੱਕ ਚੈਨਲ ਦਾ ਪ੍ਰਾਈਵੇਟ ਦਾ ਕਿਉਂ ਕਰਦੇ ਦੂਸਰਾ ਆਈ ਜੀ ਲਾਉਣ ਦਾ ਤੀਸਰਾ ਬਿੱਲ ਮੇਰੇ ਖਿਆਲ ਚ ਨਹੀਂ ਆ ਰਿਹਾ ਕੀ ਹੈਗਾ ਤੇ ਦੂਸਰਾ ਇੱਕ ਪ੍ਰੋਫੈਸਰ ਸਾਹਿਬ ਡੀਜੀਪੀ ਦੇ ਬਾਰੇ ਆ ਤੇ ਇੱਕ ਪੰਜਾਬੀ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਬਾਰੇ ਆ ਬਿਲਕੁਲ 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 ਹਾਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਬਾਰੇ ਇਹ ਜਿਹੜਾ ਯੂਨੀਵਰਸਿਟੀਆਂ ਦਾ ਵਾਈਸ ਚਾਂਸਲਰ ਦਾ ਮਾਮਲਾ ਉਹਦਾ ਤੇ ਬਿਲਕੁਲ ਹੀ ਰਾਸ਼ਟਰਪਤੀ ਨੂੰ ਭੇਜਣ ਦਾ ਕੋਈ ਆਈਡੀਆ ਨਹੀਂ ਹੈਗਾ ਚਾਂਸਲਰ ਹੁੰਦਾ ਆ ਇੱਥੋਂ ਦਾ ਗਵਰਨਰ ਹੁੰਦਾ ਕੋਈ ਵੀ ਸਾਡੇ ਪੰਜਾਬ ਦੇ ਜਿਹੜੇ ਜਿੰਨੀਆਂ ਵੀ ਯੂਨੀਵਰਸਿਟੀਆਂ ਦੇ ਐਕਟ ਆ ਉਹਦੇ 'ਚ ਚਾਂਸਲਰ ਜਿਹੜਾ ਉਹ ਗਵਰਨਰ ਹੀ ਹੁੰਦਾ ਅਤੇ ਇਹਨੇ ਆਪ ਹੀ ਫੈਸਲਾ ਲੈਣਾ ਵੀ ਕਰਨਾ ਜਾਂ ਨਹੀਂ ਕਰਨਾ ਤਾਂ ਇਹਨੂੰ ਕਰ ਦੇਣਾ ਚਾਹੀਦਾ ਸੀਗਾ ਬਾਕੀ ਜਿਹੜੀਆਂ ਦੋ ਗੱਲਾਂ ਆ ਹੋ ਸਕਦਾ ਕਿਉਂਕਿ ਉਹ ਕੇਂਦਰ ਦੇ ਅਧਿਕਾਰਾਂ ਦੇ ਨਾਲ ਰਿਲੇਟਡ ਆ ਕਿਉਂਕਿ ਇਸ ਵੇਲੇ ਨਾਵਾਂ ਦਾ ਪੈਨਲ ਡੀਜੀਪੀ ਦਾ ਭੇਜਿਆ ਜਾਂਦਾ ਅਤੇ ਕੇਂਦਰ ਟਿਕ ਕਰਦਾ ਅਤੇ ਉਹਦੇ 'ਚੋਂ ਡੀਜੀਪੀ ਲੱਗਦਾ ਕੇਂਦਰ ਆਪਣਾ ਇੰਟਰਵੈਂਸ਼ਨ ਜਿਹੜੀਆਂ ਆ ਇੰਟਰਫੀਰੈਂਸ ਕਹੋ ਤੁਸੀਂ ਸੂਬਿਆਂ 'ਚ ਰੱਖਦੇ ਤਾਂ ਹੈ ਜਾਂ ਡੀਜੀਪੀ ਦੇ ਰਾਹੀਂ ਉਹ ਫਿਰ ਜਿਹਨਾਂ ਨੇ ਲਾਇਆ ਹੁੰਦਾ ਉਹ ਤਾਂ ਰਹਿੰਦੀ ਹੈਗੀ ਇਹ ਮਾਮਲੇ ਨੂੰ ਜੇ ਦੇਖਿਆ ਜਾਏ ਤੇ ਜੇ ਉਹਨੂੰ ਦਰਬਾਰ ਸਾਹਿਬ ਵਾਲੇ ਦੇ ਜਿਹੜੇ ਪ੍ਰਸਾਰਣ ਦਾ ਗੁਰਬਾਣੀ ਪ੍ਰਸਾਰਣ ਦੇ ਨੂੰ ਇੱਕ ਪਾਸੇ ਕਰ ਲਈਏ ਤੇ ਦੋਵੇਂ ਮਾਮਲੇ ਜਿਹੜੇ ਸੂਬਿਆਂ ਦੇ ਵੱਧ ਅਧਿਕਾਰਾਂ ਨਾਲ ਜੁੜੇ ਹੋਏ ਆ ਹੁਣ ਜਾਂ ਤੇ ਇਹ ਮੋਰਚਾ ਲਾਉਣ ਫਿਰ ਸੂਬਿਆਂ ਦੇ ਵੱਧ ਅਧਿਕਾਰਾਂ ਲਈ ਮੋਰਚਾ ਲਾਉਣ ਦੇਖ ਲੈਣ ਕਿੰਨੀ ਦੇਰ ਵੇਟ ਕਰ ਲੈਣ ਉਹਦਾ ਵੀ ਕੋਈ ਸਮਾਂ ਸੀਮਾ ਹੋਊਗੀ ਇਹ ਥੋੜ੍ਹੀ ਕਿ ਰਾਸ਼ਟਰਪਤੀ ਲੈ ਕੇ ਤੇ ਸਾਲ ਭਰ ਬੈਠਾ ਹੀ ਰਹੂਗਾ ਤੇ ਰਾਸ਼ਟਰਪਤੀ ਜੋ ਵੀ ਹੋਵੇ ਉਹ ਆਪਣਾ 6 ਮਹੀਨਾ ਦੂਜਾ 5 ਹਫ਼ਤੇ 4 ਹਫ਼ਤੇ ਮਹੀਨਾ ਉਹ ਜਿੰਨਾ ਵੀ ਹੈ ਉਹ ਦੇਖ ਕੇ ਉਦੋਂ ਬਾਅਦ ਫਿਰ ਇਹ ਆਪਣੇ ਤੌਰ 'ਤੇ ਇਹਨਾਂ ਨੂੰ ਇਹ ਗੱਲ 'ਤੇ ਨਾਲ ਦੂਜਿਆਂ ਸੂਬਿਆਂ ਨੂੰ ਵੀ ਜੋੜ ਕੇ ਸੁਖਵਿੰਦਰ ਇਹ ਗੱਲ ਰੱਖਣੀ ਚਾਹੀਦੀ ਆ ਕਿ ਜਿਹੜੇ ਸੂਬਿਆਂ ਦੇ ਰਾਜਨੀਤਿਕ ਅਤੇ ਅਕੈਡਮਿਕ ਅਧਿਕਾਰ ਆ ਉਹ ਪਹਿਲਾਂ ਹੀ ਕੇਂਦਰ ਲਈ ਜਾਂਦਾ ਆਪਣੇ ਵੱਲ ਨੂੰ ਤੁਸੀਂ ਕਨਕਰੰਟ ਲਿਸਟ ਦੇ ਵਿੱਚ ਐਜੂਕੇਸ਼ਨ ਨੂੰ ਕਰ ਦੇਣਾ ਜਾਂ ਮੈਂ ਜਿਹੜੀ ਤੁਹਾਡੀ ਸਿਹਤ ਆ ਉਹ ਡਿਪਾਰਟਮੈਂਟ ਉਸ ਨੂੰ ਵੀ ਲੈ ਜਾਣਾ ਜਦਕਿ ਖੇਤੀ ਸਿਹਤ ਸਿੱਖਿਆ ਇਹ ਸਾਰੇ ਸਟੇਟ ਲਿਸਟ ਦੇ ਵਿੱਚ ਸੀਗੇ ਸੰਵਿਧਾਨ ਦੇ ਵਿੱਚ ਅਤੇ ਇਸ ਤਰੀਕੇ ਨਾਲ ਹੁਣ ਇਹ ਕੋਈ ਵੀ ਜਦੋਂ ਤਰਮੀਮ ਕਰਨੀ ਆ ਉਹ ਵੀ ਤੁਸੀਂ ਕੇਂਦਰ ਦੇ ਉੱਤੋਂ ਲਈ ਜਾਓਗੇ ਸਲਾਹਾਂ ਅਤੇ ਕੇਂਦਰ ਫੈਸਲਾ ਕਰੇ ਫਿਰ ਇਹ ਜਾ ਕੇ ਕੇਂਦਰ 'ਚ ਬਹਿਣ ਜੇ ਨਹੀਂ ਕੋਈ ਫੈਸਲੇ ਲੈਣੇ ਤਾਂ ਫਿਰ ਇੱਥੇ ਕੱਲ੍ਹ ਹੀ ਕਰਨੇ ਤੁਹਾਨੂੰ ਤਾਂ ਭੇਜਿਆ ਇਸੇ ਕਰਕੇ ਕਿ ਸੂਬੇ ਦੇ ਹਿੱਤ ਵਿੱਚ ਤੁਸੀਂ ਫੈਸਲੇ ਲੈਣੇ ਆ ਤੁਸੀਂ ਐਜ ਏ ਹੈੱਡ ਆਫ ਦੀ ਸਟੇਟ ਹੈਗੇ ਸਟੇਟ ਗੌਰਮੈਂਟ ਹੈਗੇ ਪਰ ਰਾਜਨੀਤੀ ਤਾਂ ਹੈ ਮੈਂ ਤੁਹਾਡੀ ਇਹ ਗੱਲ ਮੰਨਦਾ ਇਹਦੇ ਤੋਂ ਹੁਣ ਹੋਰ ਕੁਛ ਟਾਈਮ ਨਿਕਲੂਗਾ ਆਹ ਕਰਤਾ ਉਹ ਕਰਤਾ ਆਹ ਹੋ ਗਿਆ ਮੈਨੂੰ ਲੱਗਦਾ ਇਹਨਾਂ ਗੱਲਾਂ ਤੋਂ ਅਵਾਇਡ ਕਰਨਾ ਚਾਹੀਦਾ ਵਾਰ ਵਾਰ ਸੁਪਰੀਮ ਕੋਰਟ 'ਚ ਵੀ ਜਾਣ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ ਇੱਕ ਤਾਂ ਪੈਸਾ ਲੱਗਦਾ ਸੁਪਰੀਮ ਕੋਰਟ ਵੀ ਪਤਾ ਨਹੀਂ ਕਿੱਥੋਂ ਤੱਕ ਇਸ ਗੱਲ 'ਤੇ ਹੋਊਗੀ ਮੈਨੂੰ ਲੱਗਦਾ ਕਿ ਇਹ ਜਿਹੜਾ ਅਸਲੀ ਮਾਮਲਾ ਹੈ ਉਹ ਕੋਰਟਾਂ ਰਾਹੀਂ ਜਾਂ ਇਕੱਲਾ ਕਾਨੂੰਨ ਮਾਮਲਾ ਨਹੀਂ ਹੈ ਉਹ ਸੂਬਿਆਂ ਦੇ ਵੱਧ ਅਧਿਕਾਰਾਂ ਨਾਲ ਜੁੜਿਆ ਹੋਇਆ ਅਤੇ ਉੱਥੇ ਹੀ ਇਹਨਾਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਦਬਾਓ ਪਾਉਣਾ ਚਾਹੀਦਾ ਬਿਲਕੁਲ ਪ੍ਰੋਫੈਸਰ ਜਦੋਂ ਫੈਡਰਲ ਢਾਂਚੇ ਦੀ ਗੱਲ ਹੁੰਦੀ ਹੈ ਜਾਂ ਸੂਬਿਆਂ ਦੇ ਵੱਧ ਅਧਿਕਾਰਾਂ ਦੀ ਗੱਲ ਹੁੰਦੀ ਹੈ ਇਹ ਦਿੱਲੀ ਦੇ ਵਿੱਚ ਲੋਕਪਾਲ ਲਾਉਣ ਦੀਆਂ ਗੱਲਾਂ ਕਰਦੇ ਸੀ ਜਾਂ ਫਿਰ ਵਿਸ਼ੇਸ਼ ਰਾਜ ਦੇ ਦਰਜੇ ਦੀ ਗੱਲ ਕਰਦੇ ਸੀ ਕੀ ਆਮ ਆਦਮੀ ਪਾਰਟੀ ਤੋਂ ਇਹ ਤਵੱਕੋ ਕੀਤੀ ਜਾ ਸਕਦੀ ਹੈ ਕਿ ਉਹ ਜਿਵੇਂ ਹੁਣ ਡੀਜੀਪੀ ਸਾਹਿਬ ਨੂੰ ਲਾਉਣ ਦੀ ਗੱਲ ਹੈ ਜਾਂ ਚਾਂਸਲਰ ਲੱਗਣ ਦੀ ਜਾਂ ਵਾਈਸ ਚਾਂਸਲਰ ਲਾਉਣ ਦੀ ਗੱਲ ਹੈ ਜਾਂ ਉਹ ਗੱਲ ਉਹੀ ਕਿ ਸੂਬਿਆਂ ਦੇ ਅਧਿਕਾਰਾਂ ਦੀ ਗੱਲ ਹੈ
ਕੀ ਇਹ ਕਦੇ ਭਵਿੱਖ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹੈ ਖਾਸ ਕਰ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ ਉਹ ਕਦੇ ਪੰਜਾਬ ਦੇ ਵੱਧ ਅਧਿਕਾਰਾਂ ਨੂੰ ਤਵੱਜੋ ਦੇ ਕੇ ਕੋਈ ਕੇਂਦਰ ਦੇ ਖਿਲਾਫ਼ ਕੋਈ ਮੁਹਾਜ ਖੜਾ ਕਰੇਗੀ ਜਾਂ ਫਿਰ ਇਹ ਗੱਲੀ ਬਾਤੀ ਕੇ ਚਿੱਠੀ ਐ ਨੂੰ ਕੱਢਤੀ ਜਾਂ ਆਪਣੇ ਕੋਈ ਤੋਪਲੇ ਜ਼ਾਹਰ ਕਰਤੇ ਜਾਂ ਉਸ ਤਰੀਕੇ ਦੀ ਭਾਸ਼ਾ ਬੋਲ ਲਈ ਕਿ ਉਹਦੇ ਨਾਲ ਲੋਕਾਂ ਦੇ ਵਿੱਚ ਥੋੜੀ ਭੱਲ ਬਣੇ ਕਿ ਮੁੱਖ ਮੰਤਰੀ ਸਾਹਿਬ ਨੂੰ ਦੇਖੋ ਜੀ ਸਿੱਧਾ ਮੂੰਹ ਤੋੜ ਜਵਾਬ ਦੇਤਾ ਜਾਂ ਮੂੰਹ ਤੇ ਸੁਣਾਤੀਆਂ ਨਹੀਂ ਮੈਨੂੰ ਨਹੀਂ ਲੱਗਦਾ ਇਹੋ ਜਿਹੇ ਕੰਮ ਕਰ ਸਕਦੇ ਉਹ ਤੇ ਰੀਜਨਲ ਪਾਰਟੀਆਂ ਹੀ ਜਿਨ੍ਹਾਂ ਦੇ ਸਟੇਕਸ ਬੜੇ ਜ਼ਿਆਦਾ ਹੁੰਦੇ ਆ ਉਹ ਹੀ ਇਸ ਤਰੀਕੇ ਦੀਆਂ ਕਰਦੀਆਂ ਤੇ ਉਹ ਵੀ ਨਹੀਂ ਕਰਦੀਆਂ ਕਿੰਨੀਆਂ ਕੁ ਪਾਰਟੀਆਂ ਜਿਹੜੀਆਂ ਇਹ ਰੀਜਨਲ ਪਾਰਟੀਆਂ ਵੀ ਸੂਬਿਆਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ ਨਹੀਂ ਹੋ ਰਹੇ ਇਸੇ ਕਰਕੇ ਇਸ ਅਵੇਸਲੇਪਣ ਤੋਂ ਹੀ ਕੇਂਦਰ ਲਗਾਤਾਰ ਜਿਹੜੇ ਇਨਕਰੋਚਮੈਂਟ ਆ ਜਾਣੀ ਸੂਬਿਆਂ ਦੇ ਅਧਿਕਾਰਾਂ ਨੂੰ ਆਪਣੇ ਹੱਥ ਵਿੱਚ ਲਈ ਜਾਂਦਾ ਆ ਇਸ ਲਈ ਇਹਨਾਂ ਤੋਂ ਮੈਨੂੰ ਉਂਝ ਉਮੀਦ ਤੇ ਨਹੀਂ ਹੈ ਬਹੁਤੀ ਕਹਿੰਦੇ ਤੇ ਹੈ ਕਿ ਅਸੀਂ ਸਟੇਟ ਬਣਾਉਣੀ ਆ ਪਰ ਉਹਦੀ ਲੜਾਈ ਕਿੱਥੇ ਦਿੱਤੀ ਹੈ ਦਿੱਲੀ ਦੀ ਪੂਰੀ ਫੁੱਲ ਫਲੈਜ ਸਟੇਟ ਬਣਾਉਣੀ ਆ ਅਸੀਂ ਇੰਡੀਪੈਂਡੈਂਟ ਕਰਨੀ ਪਰ ਲੜਾਈ ਤੇ ਦਿੱਤੀ ਨਹੀਂ ਇੱਕ ਦੋ ਧਰਨੇ ਜੇ ਉਹ ਡਰਾਮਾ ਜਿਹਾ ਕੀਤਾ ਸੀਗਾ ਜਾ ਕੇ ਐਲ ਜੀ ਦੇ ਉਹਦੇ ਬਾਅਦ ਐਲ ਜੀ ਇੰਨਾ ਉਹ ਭਾਰਾ ਪੈ ਗਿਆ ਕਿ ਉਹ ਹੋਰ ਕੋਰਟ ਦੇ ਵੀ ਨਾਲ ਹੀ ਫੈਸਲੇ ਐਲ ਜੀ ਦੇ ਹੱਕ ਵਿੱਚ ਆ ਗਏ ਤੇ ਹੁਣ ਤੇ ਹਾਲਾਤ ਹੀ ਬੜੇ ਖਰਾਬ ਆ ਦਿੱਲੀ ਦੇ ਜਿੱਥੋਂ ਤੱਕ ਜਾਣੀ ਸਿਸੋਦੀਆ ਅੰਦਰ ਆ ਸੰਜੇ ਸਿੰਘ ਅੰਦਰ ਆ ਬਹੁਤ ਕੁਛ ਆ ਤੇ ਉੱਥੇ ਦੇ ਵੈਸੇ ਹੀ ਵੱਡੇ ਪੱਧਰ ਤੇ ਜੇ ਤੁਸੀਂ ਇਹ ਸਮਝੋ ਕਿ ਕੁਛ ਕਰ ਪਾਉਣਗੇ ਹਾਲਾਂ ਤੇ ਉਹਨਾਂ ਨੂੰ ਆਪਣਾ ਹੀ ਡਿਫੈਂਸ ਲੱਗਾ ਹੋਇਆ ਕਿ ਆਪਣਾ ਬਚਾਓ ਕਿਵੇਂ ਕਰੀਏ ਪੰਜਾਬ ਵਾਲੇ ਇਸ ਕਰਕੇ ਨਹੀਂ ਜੇ ਪੰਜਾਬ ਵਾਲੇ ਪੰਜਾਬੀ ਸਰਕਾਰ ਲਿਆ ਸਕਦੇ ਆ ਆਮ ਆਦਮੀ ਪਾਰਟੀ ਦੀ ਉਹ ਆਮ ਆਦਮੀ ਪਾਰਟੀ ਦੇ ਮੈਂਬਰ ਬਣ ਕੇ ਨਹੀਂ ਲਿਆਂਦੀ ਜੋਸ਼ ਵਿੱਚ ਉਹ ਦੂਜਿਆਂ ਨੂੰ ਨਹੀਂ ਸੀ ਚਾਹੁੰਦੇ ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਵੀ ਐਤਕੀ ਇਹਨਾਂ ਨੂੰ ਚਾਂਸ ਦੇਣਾ ਹੀ ਦੇਣਾ ਔਰ ਖੁੱਲ੍ਹ ਕੇ ਦਿੱਤਾ ਜੇ ਉਹਨਾਂ ਲੋਕਾਂ 'ਤੇ ਭਰੋਸਾ ਕਰਦੇ ਆ ਤਾਂ ਫਿਰ ਪੰਜਾਬ ਦੀ ਆਮ ਆਦਮੀ ਪਾਰਟੀ ਲੋਕਾਂ ਦੇ ਸਾਥ ਵੱਲੋਂ ਕਮੀ ਨਹੀਂ ਹੋਊਗੀ ਜੇ ਆਪ ਇਸ ਗੱਲ ਦੇ ਉੱਤੇ ਕਾਇਲ ਹੈ ਜਾਣੀ ਜਾਂ ਕੇਜਰੀਵਾਲ ਇਸ ਗੱਲ 'ਤੇ ਨਾਰਾਜ਼ ਨਹੀਂ ਹੁੰਦਾ ਕਿ ਦੇਖੋ ਜੀ ਇਹ ਤਾਂ ਸੂਬਿਆਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਆ ਜਿਹੜਾ ਕਿ ਉਹਦਾ ਨੈਸ਼ਨਲ ਏਜੰਡੇ ਦੇ ਕਿਤੇ ਨਾ ਕਿਤੇ ਵਿਪਰੀਤ ਨਾ ਹੋਵੇ ਪਰ ਇਹ ਹੁਣ ਡਿਪੈਂਡ ਕਰਦਾ ਕਿ ਇਹ ਭਗਵੰਤ ਮਾਨ ਹੁਣੀ ਹੁਣ ਦੇ ਅੱਜ ਦੇ ਹਾਲਾਤ ਦੇ ਵਿੱਚ ਤਾਂ ਇਹਨਾਂ ਨੂੰ ਪੂਰਾ ਫਾਇਦਾ ਉਠਾਉਣਾ ਚਾਹੀਦਾ ਇੱਕੋ ਹੀ ਸਰਕਾਰ ਆ ਜਿਹੜੀ ਮਜ਼ਬੂਤ ਸਰਕਾਰ ਹੈਗੀ ਆ ਬਾਕੀ ਤਾਂ ਕਿਤੇ ਕੋਈ ਠੁਣਾ ਗਪਾਲ ਹੀ ਹੈ ਕੋਈ ਬਹੁਤਾ ਨਹੀਂ ਹੈਗਾ ਤੇ ਉਹ ਤੋਂ ਬਹੁਤ ਕਾਫੀ ਦਿੱਕਤ ਤੁਸੀਂ ਦੇਖ ਲਿਆ ਕਿ ਹੁਣ ਕੀ ਹਾਲਤ ਬਾਕੀ ਸੂਬਿਆਂ 'ਚ ਹੋਈ ਉਹ ਗੱਲ ਗਾਂਹ ਵਧੀ ਨਹੀਂ ਇਸ ਗੱਲ ਤੋਂ ਉਹ ਕਾਫੀ ਉਦਾਸ ਤੇ ਨਿਰਾਸ਼ ਵੀ ਹੋਣਗੇ ਪਰ ਨਿਰਾਸ਼ ਨਹੀਂ ਹੋਣ ਦੀ ਲੋੜ ਹੈ ਸੋਚੋ ਤੁਸੀਂ ਕਿ ਕਿੱਧਰ ਨੂੰ ਕੀ ਕਰਨਾ ਰਾਜਨੀਤੀ 'ਚ ਸਾਰਾ ਉਤਾਰ ਚੜਾਅ ਬਣਿਆ ਪਰ ਪੰਜਾਬ ਵਾਲਿਆਂ ਨੂੰ ਆਪਣੇ ਹੱਕ ਹਕੂਕ ਲਈ ਸੂਬਿਆਂ ਦੇ ਵੱਧ ਅਧਿਕਾਰ ਲਈ ਤੇ ਆਪਣੀ ਪੰਜਾਬੀ ਲੀਡਰਸ਼ਿਪ ਦੀ ਅਸਰਸ਼ਨ ਲਈ ਇਹ ਬਹੁਤ ਸੋਹਣਾ ਮੌਕਾ ਕਿ ਉਹ ਕੇਂਦਰ ਵਾਲਿਆਂ ਨੂੰ ਕਹਿਣ ਦਿੱਲੀ ਵਾਲੀ ਜਿਹੜੀ ਲੀਡਰਸ਼ਿਪ ਆ ਭਾਈ ਇਹ ਤੁਹਾਡੇ ਸਿਰ 'ਤੇ ਨਹੀਂ ਚੱਲਦਾ ਜੇ ਤੁਹਾਡੇ ਸਿਰ 'ਤੇ ਚੱਲਦਾ ਹੁੰਦਾ ਤਾਂ ਫਿਰ ਬਾਕੀ ਸੂਬਿਆਂ 'ਚ ਵੀ ਚੱਲਦਾ ਜੇ ਬਾਕੀ ਸੂਬਿਆਂ 'ਚ ਨਹੀਂ ਚੱਲਿਆ ਕੇਜਰੀਵਾਲ ਦਾ ਚਿਹਰਾ ਤੇ ਇਹ ਪੰਜਾਬ ਦੇ ਵਿੱਚ ਕੇਜਰੀਵਾਲ ਦਾ ਚਿਹਰਾ ਨਹੀਂ ਚੱਲਿਆ ਇਹ ਤੇ ਲੋਕਾਂ ਦਾ ਚਿਹਰਾ ਆ ਲੋਕਾਂ ਨੇ ਕੁਛ ਬਦਲਣਾ ਸੀ ਉਹਨਾਂ ਬਦਲ ਲਿਆ ਹੁਣ ਤੁਸੀਂ ਲੋਕਾਂ ਦੇ ਹੱਕ ਚ ਕਿੰਨਾ ਕੁ ਕਰਦੇ ਆ ਇਹ ਤੁਹਾਡਾ ਇਮਤਿਹਾਨ ਹੈ ਲੱਗੇ ਤਾਂ ਹੋਏ ਨੇ ਕੱਲ ਵੀ ਆਪਾਂ ਗੱਲਬਾਤ ਕੀਤੀ ਸੀ ਕਿ ਡੀਜੀਪੀ ਪੱਧਰ ਬਾਕੀ ਐਸਐਸਪੀ ਨੂੰ ਸੱਦ ਕੇ ਦਿਸ਼ਾ ਨਿਰਦੇਸ਼ ਦਿੱਤੇ ਪਰ ਹੁਣ ਉਹਨਾਂ ਨੇ ਚਲੋ ਇੱਕ ਆਪਰੇਸ਼ਨ ਸੀਲ ਚਲਾਇਆ ਵੈਸੇ ਪਹਿਲਾਂ ਮੈਂ ਉਸ ਖਬਰ ਤੇ ਹੁੰਦਾ ਆਪਰੇਸ਼ਨ ਸੀਲ ਚਲਾਇਆ ਇੱਕ ਮੈਂ ਥੋੜੇ ਦਿਨ ਪਹਿਲਾਂ ਖਬਰ ਪੜ੍ਹ ਰਿਹਾ ਸੀਗਾ ਕਿ ਪੁਲਿਸ ਨੇ 5 ਘੰਟੇ ਸਰਚ ਆਪਰੇਸ਼ਨ ਚਲਾਇਆ ਉਹਨਾਂ ਪਿੰਡਾਂ ਦੇ ਵਿੱਚ ਜਿੱਥੇ ਕਹਿੰਦੇ ਸ਼ੱਕ ਸੀਗਾ ਕਿ ਨਸ਼ਾ ਤਾਂ ਨਹੀਂ ਸਪਲਾਈ ਹੁੰਦਾ ਉੱਥੋਂ ਕਹਿੰਦੇ ਕੱਖ ਵੀ ਨਹੀਂ ਮਿਲਿਆ ਏਦਾਂ ਕਹਿ ਲਈਏ ਕਿ ਇੱਕ ਬੀੜੀ ਦਾ ਬੰਡਲ ਵੀ ਨਹੀਂ ਮਿਲਿਆ ਕਿ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਆਪਣੇ ਵੱਲੋਂ ਕੋਈ ਛਾਣਬੀਣ ਸ਼ੁਰੂ ਕੀਤੀ ਇਹਦਾ ਕਾਰਨ ਕੀ ਹੈ ਕਿ ਤੁਸੀਂ ਇੱਕ ਮਤਲਬ ਕਿ ਸੁਰਖੀਆਂ ਦੇ ਰਹਿਣ ਦੇ ਵਿੱਚ ਕਿ ਜੀ ਦੇਖੋ ਹੁਣ ਸਰਕਾਰ ਨੂੰ ਸਬਕ ਮਿਲ ਗਿਆ ਸਰਕਾਰ ਭੱਜੀ ਫਿਰਦੀ ਆ ਆ ਹੁਣ ਤਾਂ ਜਿਹੜਾ ਡੀ ਜੀ ਪੀ ਐਸ ਐਸ ਪੀ ਆਈ ਜੀ ਡੀ ਆਈ ਜੀ ਸਾਰੇ ਲੱਗੇ ਹੋਏ ਨੇ ਕਿ ਕਿਵੇਂ ਨਾ ਕਿਵੇਂ ਅਸੀਂ ਜਿਹੜਾ ਨਸ਼ਿਆਂ ਤੇ ਲਗਾਮ ਕੱਸੀਏ ਜਾਂ ਗੈਂਗਸਟਰਵਾਦ ਤੇ ਜਾਂ ਦੂਜੇ ਸੂਬਿਆਂ ਤੋਂ ਆਉਂਦਾ ਜੋ ਕੁਛ ਵੀ ਹੈਗਾ ਜਿਵੇਂ ਵੀ ਗੈਂਗਵਾਰ ਵਗੈਰਾ ਹੋਈਆਂ ਨੇ ਜਾਂ ਹੋ ਰਹੀਆਂ ਨੇ ਜਾਂ ਹੋਣੀਆਂ ਨੇ ਉਹਨਾਂ ਨੂੰ ਲੈ ਕੇ ਅਲਰਟ ਬਣਿਆ ਰਹਿੰਦਾ ਇਹ ਆਪਰੇਸ਼ਨ ਸੀਲ ਕੀ ਸਿਰਫ ਇੱਥੇ ਤੱਕ ਹੀ ਸੀਮਤ ਹੈ ਕਿ ਤੁਸੀਂ ਨਾਕੇ ਲਾ ਲਓ ਇੱਕ ਦਿਨ ਪੂਰੀ ਐਨ ਭੱਲ ਬਣਾ ਲਓ ਸਵੇਰੇ ਅਖਬਾਰਾਂ ਵਿੱਚ ਸੁਰਖੀਆਂ ਲੱਗ ਗਈਆਂ ਮੁੜ ਕੇ ਫੇਰ ਹੱਥ ਧਰ ਕੇ ਬਹਿ ਜਾਓ ਉਹ ਨਹੀਂ ਇਹ ਤੇਰਾ ਨਹੀਂ ਹੈਗਾ ਜਿਹੜੀ ਤੁਸੀਂ ਗੱਲ ਕਹਿੰਦੇ ਆ ਵੀ ਕੁਛ ਨਹੀਂ ਮਿਲਿਆ ਬੀੜੀ ਦਾ ਬੰਡਲ ਨਹੀਂ ਮਿਲਿਆ ਉਹ ਤੇ ਕਈ ਵਾਰੀ ਇੰਜ ਵੀ ਹੁੰਦਾ ਸੁਖਵਿੰਦਰ ਕਿ ਪਹਿਲਾਂ ਹੀ ਫੋਨ ਕਰ ਦਿੰਦੇ ਅਸੀਂ ਆ ਰਹੇ ਹਾਂ ਸਮਾਨ ਸਾਂਭ ਲਓ ਇਹ ਸਾਡਾ ਸਿਸਟਮ ਆ ਇਹ ਸਾਡੀ ਪੁਲਿਸ ਦੀ ਕ੍ਰੈਡੀਬਿਲਟੀ ਉਹਨਾਂ ਦੀ ਜਿਹੜੀ ਛਵੀ ਆ ਉਹ ਬਹੁਤ ਚੰਗੀ ਨਹੀਂ ਹੈ ਤੁਸੀਂ ਜਾਣਦੇ ਹੀ ਆ ਜਿਹੜੀ ਹੁਣੇ ਆਪਾਂ ਗੱਲ ਕਰ ਰਹੇ ਸੀ ਹਾਲਾਤ ਦੇਖੋ ਕੀ ਹੈ ਜਾਣੀ ਸੰਗਰੂਰ ਸਟੇਸ਼ਨ ਤੋਂ
ਪੁਲਿਸ ਵਾਲੇ ਪਹਿਲਾਂ ਤੇ ਕਹਿਣ ਵਰਦੀਆਂ ਪਾਈਆਂ, ਮੈਂ ਵੀ ਉਹੀ ਸੁਣਿਆ, ਮੈਂ ਕਿਹਾ ਯਾਰ ਪੁਲਿਸ ਦੀਆਂ ਵਰਦੀਆਂ ਪਾ ਕੇ ਲੁੱਟ ਹੋ ਗਈ, ਉਹ ਵੀ ਆਪਣੇ ਆਪ 'ਚ ਬੜੀ ਵੱਡੀ ਗੱਲ ਆ ਕਿ ਲੋਕ ਵਰਦੀਆਂ ਦੀ ਹੁਣ ਦੁਰਵਰਤੋਂ ਕਰ ਰਹੇ, ਤੇ ਬਾਅਦ 'ਚ ਪਤਾ ਲੱਗਾ ਕਿ ਨਹੀਂ ਉਹ ਅਸਲੀ ਪੁਲਿਸ ਵਾਲੇ ਆ, ਸੋਨਾ ਲੁੱਟ ਕੇ ਗਾਂਹ ਲੈ ਗਏ, ਥੋੜ੍ਹਾ ਨਹੀਂ ਪੌਣੇ 2 ਕਰੋੜ, ਪਤਾ ਨਹੀਂ ਕਿੱਥੇ ਵੇਚਣਾ ਸੀ ਇੰਨਾ ਸੋਨਾ, ਫਿਰ ਉਹ ਫੜੇ ਵੀ ਗਏ। ਹੁਣ ਫੜੇ ਗਏ ਸੋਨਾ ਵੀ ਸਾਰਾ ਰਿਕਵਰ ਹੋ ਗਿਆ, ਕਿਉਂਕਿ ਉਹਦੇ ਵਿੱਚ ਡੱਬਿਆਂ ਦੇ ਵਿੱਚ ਉਹਨਾਂ ਨੇ GPS ਸਿਸਟਮ ਉਹਨੂੰ ਟਰੈਕ ਕਰਨ ਲਈ ਲਾਇਆ ਹੋਇਆ ਸੀ, ਤੇ ਉਹ ਨਾਲੋਂ ਨਾਲ ਹੀ ਫੜੇ ਗਏ। ਹੁਣ ਪਤਾ ਨਹੀਂ ਇਹ ਹਾਲਾਤ ਇਹੋ ਜਿਹੀ ਜਦੋਂ ਪੁਲਿਸ ਤੁਹਾਡੇ ਸਾਹਮਣੇ ਹੈਗੀ ਹੈ, ਤੇ ਜਿਹੜੀ ਰੋਜ਼ ਮੋਬਾਈਲ ਗੈਂਗਸਟਰਾਂ ਨੂੰ ਜੇਲ੍ਹਾਂ 'ਚ ਪਜਾਉਂਦੀ ਆ, ਨਸ਼ੇ ਪਜਾਉਂਦੀ ਆ, ਸਾਰੀ ਚੀਜ਼ ਜਿੱਥੇ ਜਿੱਥੇ ਜੋ ਜਾਣਾ, ਉਹ ਨਸ਼ਾ ਕਿਵੇਂ ਖਤਮ ਕਰੂਗੀ, ਮੇਰੀ ਸਮਝ ਤੋਂ ਤੇ ਬਾਹਰ ਆ। ਪਰ ਤੁਹਾਡੇ ਕੋਲੋਂ ਕੋਈ ਹੋਰ ਸਾਧਨ ਵੀ ਨਹੀਂ ਹੈ, ਐਡਮਿਨਿਸਟ੍ਰੇਟਿਵ ਲੈਵਲ 'ਤੇ ਤਾਂ ਪੁਲਿਸ ਹੀ ਹੈ ਨਾ, ਐਡਮਿਨਿਸਟ੍ਰੇਸ਼ਨ ਦਾ ਜਿਹੜਾ ਐਕਸ਼ਨ ਆ ਉਹ ਪੁਲਿਸ ਹੈਗੀ ਆ, ਜਾਂ ਤੁਹਾਡੇ ਜਿਹੜੇ ਡਿਸਟ੍ਰਿਕਟ ਲੈਵਲ ਦੇ ਡਿਸਟ੍ਰਿਕਟ ਪੈਰਾਫਰਨੇਲੀਆ ਜੋ ਵੀ ਆ, DC ਆ, ਕਮਿਸ਼ਨਰ ਆ, ਉਹ ਹੈਗੇ। ਪਰ ਦੂਜੇ ਪੱਧਰ 'ਤੇ ਜੇ ਸੱਚੀ ਮੁੱਚੀ ਨਸ਼ਾ ਜੋ ਤੁਸੀਂ ਅੱਜ ਫਿਰ ਦੇਖਿਆ ਹੋਣਾ, ਜਾਂ ਇਸ ਕਿਸਮ ਦਾ ਖਤਮ ਕਰਨਾ ਜਿਹੜਾ ਤੁਸੀਂ ਮੁੱਦਾ ਛੇੜ ਰਹੇ ਆ, ਇਸ ਵੇਲੇ ਤੁਹਾਨੂੰ ਫੈਕਟ ਦੱਸਦਿਆਂ ਕੁਛ, ਪੰਜਾਬ ਦੇ ਅੰਦਰ ਜਿਹੜਾ ਨਸ਼ਾ ਆ ਦੂਜੀਆਂ ਸਟੇਟਾਂ ਦੇ ਔਸਤਨ ਨਸ਼ੇ ਨਾਲੋਂ 10 ਗੁਣਾ ਜ਼ਿਆਦਾ, ਜੋ ਔਸਤਨ ਹੈ, ਜਾਣੀ ਅਸੀਂ ਇੱਕ 21% ਪੂਰੇ ਦੇਸ਼ ਦਾ ਨਸ਼ਾ ਇੱਥੇ ਨਸ਼ੇੜੀ ਜਾਂ ਹੋਰ ਸਾਰਾ ਕੁਛ, ਔਰ ਸਭ ਤੋਂ ਵੱਧ ਇਹ ਪੰਜਾਬ ਸਟੇਟ ਇਹੋ ਜਿਹੀ ਜਿੱਥੋਂ ਨਸ਼ਾ ਸਪਲਾਈ ਹੋਣ ਲੱਗ ਪਿਆ, ਉਹ ਡਰੋਨਾਂ ਰਾਹੀਂ ਆਵੇ, ਕਸ਼ਮੀਰ ਰਾਹੀਂ ਆਏ, ਕਿੱਧਰ ਦੀ ਰਾਏ, ਪਾਣੀਆਂ ਦਰਿਆਵਾਂ ਰਾਹੀਂ ਆਏ, ਇੱਥੋਂ ਸਪਲਾਈ ਹੋਣ ਲੱਗ ਗਿਆ। ਇਹ ਹਾਲਤ ਤੁਹਾਡੀ ਪੰਜਾਬ ਦੀ ਬਣੀ ਹੋਈ ਆ। ਜਿਹੜਾ 21% ਆਇਆ ਨਾ, ਤੇ ਜੇ ਤੁਸੀਂ ਸਾਡੀ ਪਾਪੂਲੇਸ਼ਨ ਤੇ ਹੈਗੀ ਆ 2.21 ਕਰੋੜ ਨਾ 2. ਜਿਹੜੇ ਬੰਦੇ ਜਿਹੜੇ ਖਾਣ ਖੂਣ ਵਾਲੇ, ਉਹਨਾਂ ਨੂੰ ਜੇ ਦੇਖਿਆ ਜਾਏ ਦੇਸ਼ ਦੀ ਪਾਪੂਲੇਸ਼ਨ ਦਾ ਅਸੀਂ 2.21 ਬਣਦੇ ਹਾਂ, ਤੇ ਜੇ ਉਸ ਹਿਸਾਬ ਨਾਲ ਦੇਖਿਆ ਜਾਏ ਤੇ 10 ਗੁਣਾ ਸਾਡੇ ਮਿਕਦਾਰ ਜ਼ਿਆਦਾ ਆ, ਬਹੁਤ ਜ਼ਿਆਦਾ ਮਾੜੀ ਗੱਲ ਹੈ। ਇਸ ਤਰ੍ਹਾਂ ਬੰਦੇ ਮਰਨ ਵਾਲਿਆਂ ਦੀਆਂ ਗਿਣਤੀਆਂ ਵੀ ਤੁਸੀਂ ਪੜ੍ਹੀਆਂ ਹੋਣੀਆਂ ਹੈ, ਉਹ ਵੀ ਤਕਰੀਬਨ ਕਾਫੀ ਅੱਗੇ ਨਾਲੋਂ ਪਿਛਲੇ 4 ਸਾਲਾਂ 'ਚ ਅਸੀਂ ਉੱਪਰ ਗਏ ਹਾਂ ਇਹਨਾਂ ਦਾ, ਜਾਣੀ ਜਿਹੜੇ ਨਸ਼ੇ ਕਰਕੇ ਨੌਜਵਾਨ ਮਰ ਰਹੇ ਆ। ਹੁਣ ਇਹਨਾਂ ਅੰਕੜਿਆਂ ਨੂੰ ਜਿਹੜਾ ਆਇਆ ਨੈਸ਼ਨਲ ਕ੍ਰਾਈਮ ਰਿਕਾਰਡਸ ਬਿਊਰੋ ਦੇ ਅੰਕੜੇ ਆਏ ਆ, ਹੋਰ ਵੀ 1-2 ਦਿਨ ਆਉਂਦੇ ਰਹਿਣਗੇ, ਆਉਂਦੇ ਆ ਹਰ ਸਾਲ, ਉੱਤੇ ਚਰਚਾ ਹੁੰਦੀ ਆ, ਪਰ ਹਾਲਾਤ ਜਿਹੜੇ ਆ ਸਾਡੇ ਨਸ਼ਿਆਂ ਦੇ ਮਾਮਲੇ ਵਿੱਚ ਪੰਜਾਬ ਦੇ ਵਿੱਚ ਬਹੁਤ ਤ੍ਰਾਸਦੀ ਵਾਲੇ ਆ, ਔਰ ਇਹਨਾਂ ਦਾ ਨੀਜਰਕ ਰਿਐਕਸ਼ਨ, ਨੀਜਰਕ ਦਾ ਕੀ ਆ ਕਿ ਉੱਬੜ ਵਾਏ ਜਾਂ ਜਿਸ ਤਰ੍ਹਾਂ ਬੰਦਾ ਉੱਡਦਾ, ਉਹ ਮੈਂ ਫਲਾਣੀ ਜਗ੍ਹਾ ਜਾਣਾ ਸੀ, ਉਹ ਉੱਥੇ ਰਹਿ ਗਿਆ, ਉਹ ਇਹਨੂੰ ਹੋ ਗਿਆ, ਉਹ ਅੱਧਾ ਕੁ ਕੰਮ ਭੁੱਲ ਜਾਂਦਾ, ਅੱਧਾ ਕੁ ਕਰ ਆਉਂਦਾ, ਅਤੇ ਅੱਧਾ ਕੁ ਕਈ ਵਾਰੀ ਖਰਾਬ ਵੀ ਕਰਦਾ, ਕਿਉਂਕਿ ਉੱਬੜ ਵਾਏ ਉੱਠਿਆ। ਇਹਨਾਂ ਦੀ ਤਾਂ ਚੀਫ ਮਿਨਿਸਟਰ ਨੇ ਤਾਂ ਦੇਖਿਆ ਸਾਡੇ ਨੇ ਕਿ ਯਾਰ ਸਾਰੇ ਪਾਸਿਓਂ ਸੂਪੜਾ ਸਾਫ਼ ਹੋ ਗਿਆ, ਚੁਟਕਲਿਆਂ ਦਾ ਤਾਂ ਮਸਾਲਾ ਹੀ ਗਿਆ, ਹੁਣ ਚੁਟਕਲੇ ਕਿੱਥੋਂ ਛੱਡਾਂਗੇ, ਤੇ ਕੁਝ ਕੰਮ ਹੀ ਕਰ ਲਈਏ। ਫਿਰ ਇਹਨਾਂ ਨੇ ਆ ਕੇ ਮੀਟਿੰਗ ਸੱਦੀ ਆ, ਕੁਝ ਅੰਕੜੇ ਵੀ ਆ ਗਏ ਹੋਣਗੇ ਇਹਨਾਂ ਕੋਲ। ਉਹ ਮੀਟਿੰਗਾਂ ਨਾਲ ਇਕੱਲਿਆਂ ਨਾਲ ਨਹੀਂ ਕੰਮ ਚੱਲਣਾ, ਉਹ ਠੀਕ ਆ ਨਾਕੇ ਲੱਗ ਗਏ, ਆਹ ਹੋ ਗਿਆ, ਉਹਨੂੰ ਦੇਖ ਲਿਆ, ਜੋ ਮਰਜ਼ੀ ਕਰੀ ਜਾਣ। ਸਵਾਲ ਇਹ ਆ ਕਿ ਨਸ਼ਾ ਜੇ ਜਦ ਤੱਕ ਡਿਮਾਂਡ ਖਤਮ ਨਹੀਂ, ਨਸ਼ਿਆਂ ਜਿਹੜੇ ਨਸ਼ੇ 'ਤੇ ਲੱਖਾਂ ਬੱਚੇ ਲੱਗ ਗਏ ਆ, ਉਹਨਾਂ ਵੱਲੋਂ ਉਹਨਾਂ ਨੂੰ ਰੀਹੈਬਿਲੀਟੇਟ ਨਹੀਂ ਕੀਤਾ ਜਾਂਦਾ ਅਤੇ ਡਿਮਾਂਡ ਨਹੀਂ ਖਤਮ ਕੀਤੀ ਜਾਂਦੀ, ਉਦੋਂ ਤੱਕ ਨਸ਼ੇ ਨੂੰ ਕਿਵੇਂ ਖਤਮ ਕਰੋਗੇ ਤੁਸੀਂ? ਕਿਉਂਕਿ ਕੋਈ ਉਂਝ ਥੋੜ੍ਹੀ ਆ, ਇਕੱਲਾ ਪੁਲਿਸ ਦਾ ਐਕਸ਼ਨ ਥੋੜ੍ਹੀ ਹੈ, ਪੁਲਿਸ ਉਹ ਤਾਂ ਸਿੱਧਾ 250 ਗ੍ਰਾਮ ਤੱਕ ਪਾਈਏ ਤਾਂ ਘੱਟੋ ਘੱਟ ਸਿੱਧਾ ਔਨਲਾਈਨ ਤੁਹਾਡੇ ਅਖਬਾਰਾਂ 'ਚ ਤੁਸੀਂ ਵੀ ਪੜ੍ਹਦੇ ਆ, ਔਨਲਾਈਨ ਜਿੰਨਾ ਮਰਜ਼ੀ ਨਸ਼ਾ ਲੈ ਲਓ, ਜਿਹੜਾ ਮਰਜ਼ੀ ਲੈ ਲਓ, ਇਹ ਹਾਲਤ ਚੱਲ ਰਹੀ ਹੈ। ਇਹ ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ, ਜੇ ਇਹਨਾਂ ਨੇ ਕਰਨਾ ਸੱਚੀ ਮੁੱਚੀ ਤਾਂ ਫਿਰ ਇਹ ਜ਼ਰੂਰੀ ਹੈਗਾ ਕਿ ਇਹ ਪਿੰਡਾਂ ਦੀਆਂ ਪੰਚਾਇਤਾਂ, ਡਾਕਟਰ, ਜਿਸ ਤਰੀਕੇ ਨਾਲ ਥੋੜ੍ਹਾ ਬਹੁਤ ਕੋਸ਼ਿਸ਼ ਤਾਂ ਕੀਤੀ ਸੀਗੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ, ਭਾਵੇਂ ਉਹ ਵੀ ਕੋਈ ਬਹੁਤੀ ਕਾਮਯਾਬ ਨਹੀਂ ਹੋਈ, ਲੋਕ ਜਿਹੜੀਆਂ ਨਸ਼ਾ ਛੁਡਾਉਣ ਵਾਲੀਆਂ ਗੋਲੀਆਂ ਸੀਗੀਆਂ ਉਹਦੇ 'ਤੇ ਹੀ ਨਸ਼ੇ 'ਤੇ ਲੱਗ ਗਏ, 5-5 ਸਾਲ ਹੋ ਗਏ, ਹੁਣ ਉਹ ਹੀ ਖਾਣ ਲੱਗ ਪਏ ਆ, ਕਿਉਂਕਿ ਉਹਦੇ 'ਚ ਵੀ ਨਸ਼ਾ ਹੁੰਦਾ, ਅਤੇ ਉਹ ਕਹਿੰਦੇ ਕਿ ਚਲੋ ਉਧਰੋਂ ਛਡਾ ਕੇ ਜਿਹੜੀ ਹਾਰਡਕੋਰ ਚਿੱਟਾ ਅਤੇ ਇੱਧਰ ਲੱਗ। ਪਰ ਸਵਾਲ ਇਹ ਆ ਕਿ ਹੁਣ ਇਹ ਜਦ ਤੱਕ ਰੀਹੈਬਿਲੀਟੇਟ ਨਹੀਂ ਹੁੰਦਾ, ਜਿਨ੍ਹਾਂ ਹਾਲਾਤਾਂ 'ਚ ਬੰਦਾ ਇੱਧਰ ਨੂੰ ਗਿਆ ਉਹ ਹਾਲਾਤਾਂ 'ਚ ਇੰਟਰਵੈਂਸ਼ਨ ਨਹੀਂ ਹੁੰਦੀ, ਇਹ ਸੌਖਾ ਕੰਮ ਨਹੀਂ ਹੈ, ਫਿਰ ਵੀ ਇਹਨਾਂ ਨੂੰ ਪੂਰੀ ਕਾਮਯਾਬੀ ਕਦੀ ਨਹੀਂ ਮਿਲੂਗੀ। ਉਹਦੇ 'ਚ 50% ਮਿਲ ਜੇ, 60-70 ਮਿਲ ਜੇ, ਪਰ ਫਿਰ ਵੀ ਸ਼ੁਰੂਆਤ ਦੇ ਕਾਰਨ ਪੰਜਾਬ ਦੇ ਵਿੱਚ ਇੱਕ ਮੂਵਮੈਂਟ ਉੱਠੇ, ਜਿਹੜਾ ਫੜ ਕੇ ਦੇ ਦਿੰਦੇ ਆ ਉਹ ਦੇ ਦਿੰਦੇ, ਪਿੰਡਾਂ ਵਾਲੇ ਆਪਣੇ ਵੱਲੋਂ ਤੇ ਪੂਰੀ ਕੋਸ਼ਿਸ਼ ਕਰ ਰਹੇ ਆ, ਜਿੱਥੇ ਕਈਆਂ ਨੂੰ ਫੜ ਕੇ ਪੁਲਿਸ ਨੂੰ ਦਿੰਦੇ ਆ, ਕਦੇ ਨਾਕੇ ਲਾਉਂਦੇ, ਕਦੀ ਕੁਛ ਹੁੰਦਾ, ਕਦੀ ਕੁਛ, ਉਹਦੇ ਨਾਲ ਪਾਰਸ਼ਲੀ ਹੀ
ਫਾਇਦਾ ਹੁੰਦਾ ਜਦ ਤੱਕ ਪੂਰੀ ਪੰਜਾਬ ਦੇ ਵਿੱਚ ਇੱਕ ਸਿਸਟੇਮੈਟਿਕ ਮੁਹਿੰਮ ਨਾ ਛੇੜੀ ਜਾਏ। ਉਹ ਸਿਸਟੇਮੈਟਿਕ ਮੁਹਿੰਮ ਦੇ ਵਿੱਚ ਇੱਕ ਬਲੂ ਪ੍ਰਿੰਟ ਤਿਆਰ ਕੀਤਾ ਜਾਏ ਤਾਂ ਸਿਰੇ ਲੱਗੂਗੀ, ਨਹੀਂ ਤੇ ਇਹ ਜਿਹੜਾ ਕਿ ਪੁਲਿਸ ਇੰਜ ਕਰ ਦੂਗੀ, ਪੁਲਿਸ ਉਂਝ ਕਰ ਦੂਗੀ, ਉਹ ਮੈਂ ਉਹਨੂੰ ਭੱਜਣ ਨਾ ਦਿਓ, ਇਹ ਅਗਲੇ ਚੌਂਕ ਤੱਕ ਨਾ ਜਾਏ, ਇਹ ਗੱਲਾਂ ਐਵੇਂ ਫਾਲਤੂ ਦੀਆਂ ਗੱਲਾਂ, ਇਹ ਪੋਲੀਟੀਕਲ ਗੱਲਾਂ। ਇਹਦੇ 'ਚ ਧਰਾਤਲ ਅਤੇ ਨਸ਼ਾ ਖਤਮ ਕਰਨ ਦੇ ਵਿੱਚ ਕਰਨ ਲਈ ਕੋਈ ਇਹਦੇ 'ਚ ਤੰਤ ਨਹੀਂ ਹੈ ਇਹਨਾਂ ਗੱਲਾਂ 'ਚ। ਬਿਲਕੁਲ ਸਹੀ ਗੱਲ ਹੈ ਕਿ ਚਾਹੀਦਾ ਤੇ ਇਹੀ ਹੈ ਕਿ ਹਰ ਰੋਜ਼ ਚਰਚਾਵਾਂ ਹੁੰਦੀਆਂ, ਇਕੱਲੇ ਅਸੀਂ ਨਹੀਂ, ਸਾਰੇ ਕਿਤੇ ਚਰਚਾਵਾਂ, ਲੋਕ ਆਪ ਸੜਕਾਂ ਤੇ ਆਏ ਫਿਰਦੇ ਨੇ, ਲੋਕ ਠੇਕੇ ਬੰਦ ਕਰਾਉਣ ਨੂੰ ਜਿੰਦੀਆਂ ਬੈਠੀਆਂ ਨੇ, ਸਾਰਾ ਕੁਛ ਹੋ ਰਿਹਾ, ਪਰ ਇਹਦੇ ਬਾਵਜੂਦ ਵੀ ਉਹ ਫੈਲਾਅ ਜਿਹੜਾ ਆ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ, ਉਹ ਸਗੋਂ ਵੱਧਦਾ ਜਾ ਰਿਹਾ ਆ। ਰਿਪੋਰਟਾਂ ਵੀ ਇਸ ਗੱਲ ਦੀ ਹਾਮੀ ਭਰਦੇ ਕਿ ਤੁਸੀਂ ਅੰਕੜਿਆਂ ਤੱਕ ਆਧਾਰਿਤ ਰਹਿ ਜਾਓ, ਤੁਸੀਂ ਇਹ ਨਾ ਕਹੋ ਕਿ ਤੁਸੀਂ ਭ੍ਰਿਸ਼ਟਾਚਾਰ ਤੇ ਜ਼ੀਰੋ ਟੋਲਰੈਂਸ ਦੀ ਗੱਲ ਤਾਂ ਕਰਤੀ, ਇਸ਼ਤਿਹਾਰਾਂ ਤੱਕ ਸੀਮਤ ਆ, ਕੀ ਹੋ ਰਿਹਾ ਉੱਪਰੋਂ ਲੈ ਕੇ ਥੱਲੇ ਤੱਕ ਸਭ ਨੂੰ ਪਤਾ। ਤੁਸੀਂ ਨਸ਼ਿਆਂ ਤੇ ਵੀ ਕਹਿ ਦਿਓ ਕਿ ਜ਼ੀਰੋ ਟੋਲਰੈਂਸ ਹੈ, ਸਾਡੀ ਕਹਿਣ ਨੂੰ ਕੀ ਇਸ਼ਤਿਹਾਰ ਲੱਗ ਜਾਣਗੇ, ਨਸ਼ਿਆਂ ਤੇ ਜ਼ੀਰੋ ਟੋਲਰੈਂਸ ਹੈ, ਉਹਦੇ ਥੱਲੇ ਉਹਨਾਂ ਬੈਨਰਾਂ ਦੇ ਥੱਲੇ ਕੋਕੇ ਖੁੱਲੇ ਹੋਣਗੇ, ਉਹਦੇ ਥੱਲੇ ਏਕੇ ਖੁੱਲੇ ਹੋਣਗੇ, ਉਹਦੇ ਥੱਲੇ ਸਾਰਾ ਕੁਛ ਨਸ਼ੇ ਵਗੈਰਾ ਚਿੱਟਾ ਜੋ ਮਰਜ਼ੀ ਲੈ ਲਓ, ਉਹ ਉਵੇਂ ਹੀ ਚੱਲਣਾ ਹੈ। ਇੱਕ ਹੋਰ ਗੱਲ ਹੈ ਕਿ ਹਫੜਾ ਦਫੜੀ ਜਾਂ ਕਹਿ ਲਓ ਕਿ ਸਰਕਾਰ ਇਸ ਕਦਰ ਜਾਗਤੀ ਜਾਂ ਫਿਰ ਉਹ ਦਿਖਾਵੇ ਨੂੰ ਸਾਰਾ ਕੁਛ ਹੋ ਰਿਹਾ, ਤਾਂ ਹੁਣ ਰੱਬ ਜਾਣਦਾ ਅੱਗੇ ਜਦੋਂ ਧਰਾਤਲ ਦੇ ਰਿਜ਼ਲਟ ਸਾਹਮਣੇ ਆਉਣਗੇ ਫਿਰ ਹੀ ਪਤਾ ਲੱਗੇਗਾ ਕਿ ਹੋਰ ਵੀ ਮਹਿਕਮਿਆਂ ਦੇ ਅਫਸਰਾਂ ਨੂੰ ਕਹਿੰਦੇ ਹੁਣ ਸੱਦ ਲਿਆ ਉਹਨਾਂ ਨੇ, ਅੱਜ ਉਹਨਾਂ ਨੂੰ ਬੁਲਾ ਕੇ ਉਹਨਾਂ ਨੂੰ ਵੀ ਮੀਟਿੰਗ ਕੀਤੀ ਕਿ ਭਾਈ ਲੋਕਾਂ ਦੇ ਵਿੱਚ ਲੋਕਾਂ ਦੀਆਂ ਮਸਲਿਆਂ ਦਾ ਹੱਲ ਕਰੋ, ਲੋਕਾਂ ਦੀਆਂ ਮੰਗਾਂ ਜਾਂ ਜੋ ਸਕੀਮਾਂ ਨੇ ਲੋਕ ਕੀ ਉਹ ਲੋਕਾਂ ਤੱਕ ਲੈ ਕੇ ਜਾਓ। ਮੈਨੂੰ ਉਹ ਫੈਸਲਾ ਚੇਤੇ ਆਇਆ ਜਿਹੜਾ ਇਹਨਾਂ ਨੇ ਕਿਹਾ ਸੀਗਾ ਕਿ ਜੀ ਅਫਸਰ ਤੁਹਾਡੇ ਪਿੰਡਾਂ 'ਚ ਆਇਆ ਕਰਨਗੇ, MLA ਦੀਆਂ ਡਿਊਟੀਆਂ ਵੀ ਲਾਈਆਂ ਕਿ ਤੁਸੀਂ ਪਿੰਡਾਂ 'ਚ ਜਾਓ ਭਾਈ, ਲੋਕਾਂ ਨੂੰ ਪੁੱਛੋ ਜਾ ਕੇ, ਲੋਕਾਂ ਦੇ ਵਿੱਚ ਵਿਚਰੋ, ਲੋਕਾਂ ਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ ਹੈਗੀ, ਇੱਥੇ ਤੁਹਾਡੇ ਹਲਕਿਆਂ 'ਚ ਤੁਹਾਡੇ ਪਿੰਡ ਪਿੰਡ ਆ ਕੇ ਤੁਹਾਡੇ ਮੱਲੇ ਮੱਲੇ ਗੱਲ ਲਾ ਲਓ, ਗਲੀ ਗਲੀ ਲਾ ਲਓ ਕਿ ਤੁਹਾਡੇ ਮਸਲੇ ਹੱਲ ਹੋਣਗੇ, ਉਹਦਾ ਕੀ ਬਣੇ? ਇਹ ਵੀ ਤਾਂ ਪੁੱਛਣਾ ਬਣਦਾ ਕਿ ਆ ਮਹਿਕਮਿਆਂ ਦੇ ਅਫਸਰ ਸੱਦ ਕੇ ਕੀ ਬਣਦਾ। ਪਹਿਲਾਂ ਵੀ ਇਹਨਾਂ ਨੇ ਇੱਕ ਵਾਰੀ ਕੀਤਾ ਸੀ, ਸਾਲ ਕੁ ਪਹਿਲਾਂ ਅਫਸਰਾਂ ਨੇ ਕਿਹਾ ਸੀਗਾ ਕਿ ਤੁਸੀਂ ਪਿੰਡੋ ਪਿੰਡੀ ਜਾਓ, DC ਨੇ ਵੀ ਕਿਹਾ ਸੀ ਕਿ ਤੁਹਾਡੇ ਕੋਲ ਆਉਣ ਦੀ ਲੋੜ ਨਹੀਂ ਪੈਣੀ ਚਾਹੀਦੀ, ਤੁਸੀਂ ਜਾਓ। ਇਹ ਸਾਰੀ ਪੋਲਿਟਿਕਸ ਆ, ਇਹ ਖੇਖਣ ਹੈਗੇ ਜਿਹਨੂੰ ਪੰਜਾਬੀ 'ਚ ਕਹਿੰਦੇ। ਇਸ ਤਰ੍ਹਾਂ ਐਡਮਿਨਿਸਟ੍ਰੇਸ਼ਨ ਨਹੀਂ ਹੁੰਦਾ, ਭੱਜੇ ਫਿਰਨ ਨਾਲ ਐਡਮਿਨਿਸਟ੍ਰੇਸ਼ਨ ਹੁੰਦਾ। ਤੁਸੀਂ ਪੈਸੇ ਕਮਾਓ, ਪੈਸੇ ਵੰਡੋ, ਲੋਕਾਂ 'ਚ ਜਾਓ, ਪ੍ਰੋਜੈਕਟ ਬਣਾਓ, ਪ੍ਰੋਜੈਕਟ ਡਿਵੈਲਪਮੈਂਟ ਦੇ ਹੋਣ, ਅਤੇ ਉਹ ਸਾਰਾ ਕੁਝ ਦੇਖੋ। ਤੁਸੀਂ ਇੱਕ ਵਾਰੀ ਦੇ ਗੱਲ ਕਰ ਲਈ ਕਿ ਅਸੀਂ 16 ਕਾਲਜ ਮੈਡੀਕਲ ਕਾਲਜ ਖੋਲ੍ਹਣੇ, ਉਹ ਪਹਿਲਾ ਕਾਲਜ ਅਜੇ ਪਤਾ ਨਹੀਂ ਸ਼ੁਰੂ ਹੋਇਆ ਕਿ ਨਹੀਂ, ਬਣਨਾ ਹੋਇਆ ਕਿ ਨਹੀਂ, ਕਿਹੜੇ 16 ਬਣ ਜਾਣਗੇ ਇੱਥੇ? ਇਸ ਲਈ ਇਹ ਜਿਹੜੀਆਂ ਗੱਲਾਂ ਕਰਦੇ ਫਿਰਦੇ ਨੇ, ਜਦ ਤੱਕ ਤੁਸੀਂ ਪੈਸਾ ਇਕੱਠਾ ਕਰੋ ਪਹਿਲਾਂ, ਰੈਵਨਿਊ ਇਕੱਠਾ ਕਰੋ, ਫਿਰ ਉਸਨੂੰ ਕਿਵੇਂ ਲਾਗੂ ਕਰਨਾ, ਉਹ ਭੱਜੇ ਫਿਰਨ ਦੀ ਲੋੜ ਨਹੀਂ ਹੈ ਪਿੰਡੋ ਪਿੰਡੀ। ਪਿੰਡਾਂ ਵਾਲੇ ਆਪੇ ਤੁਹਾਡਾ ਸਾਥ ਦੇਣਗੇ, ਉਹ ਤੁਹਾਡੇ ਕੋਲ, ਉਹਨਾਂ ਕੋਲ ਟਾਈਮ ਹੈਗਾ ਕਿ ਉਹ ਤੁਹਾਡੇ ਕੋਲ ਚੱਲ ਕੇ ਵੀ ਆਉਣ, ਬਸ਼ਰਤੇ ਕਿ ਤੁਸੀਂ ਆਪਣੇ ਆਪ ਨੂੰ ਬਾਹਰ ਪੁਲਿਸ ਖੜੀ ਕਰਕੇ ਭਜਾਉਣ ਲਈ ਲੋਕਾਂ ਨੂੰ ਨਾ ਬੈਠੇ ਹੋ, ਜਿਵੇਂ ਸੰਗਰੂਰ 'ਚ ਰੋਜ਼ ਡਾਂਗ ਸੋਟਾ ਚੱਲਦਾ। ਇਸ ਲਈ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਜਿਹੜਾ ਹੈ ਨਾ, ਉਸ ਪਾਸੇ ਨੂੰ ਚੱਲਣਾ ਚਾਹੀਦਾ, ਨਾ ਕਿ ਮਤਲਬ ਕੀ ਹੈ ਕਿ ਤੁਸੀਂ ਪੈਸੇ ਕਰੋ, ਜੇ ਪੈਸੇ ਹੈਗੇ ਆ ਤਾਂ ਕਾਲਜ ਵੀ ਠੀਕ ਹੋਣਗੇ, ਫਿਰ ਭਰਤੀਆਂ ਵੀ ਹੋਣਗੀਆਂ, ਯੂਨੀਵਰਸਿਟੀਆਂ ਵੀ ਠੀਕ ਹੋਣਗੀਆਂ। ਪੈਸਾ ਤਾਂ ਹੈ ਨਹੀਂ, ਪੱਲੇ ਨਹੀਂ ਧੇਲਾ, ਕਰਦਾ ਫਿਰਦਾ ਮੇਲਾ ਮੇਲਾ, ਉਹ ਇਹਨਾਂ ਦੀ ਹਾਲਤ ਆ। ਹੁਣ ਇਹ ਗੱਲਾਂ ਨਾਲ ਟਾਈਮ ਪਾਸ ਹੋਊਗਾ, ਤੁਸੀਂ ਉੱਧਰ ਨੂੰ ਭੱਜ ਲਓ ਵੇ, ਉੱਧਰ ਨੂੰ ਭੱਜ ਲਓ ਵੇ, ਜਿਹੜੇ ਚੁਟਕਲੇ ਲੋਕਾਂ ਨੂੰ ਸੁਣਾਉਂਦੇ ਸੀ, ਹੁਣ ਲੋਕ ਇਹਨਾਂ ਬਾਰੇ ਉਹ ਚੁਟਕਲਿਆਂ 'ਚ ਗੱਲਾਂ ਕਰ ਰਹੇ। ਬਿਲਕੁਲ, ਗੱਲ ਵੀ ਸਹੀ ਹੈ, ਉਹੀ ਗੱਲ ਹੈ ਨਾ ਕਿ ਤੁਸੀਂ ਲੋਕਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਕਿ ਕੰਮ ਬੋਲਦਾ, ਲੋਕ ਆਪੇ ਬੋਲਣਗੇ ਕਿ ਭਾਈ ਵਾਕਈ ਕੰਮ ਹੋਇਆ ਸਾਨੂੰ, ਜਿਹੜਾ ਉਹੀ ਨਾਲੋ ਨਾਲ ਅਸੀਂ ਫਸਲੀ ਚੱਕਰ 'ਚੋਂ ਵੀ ਨਿਕਲ ਰਹੇ ਹਾਂ, ਮਜ਼ਦੂਰਾਂ ਨੂੰ ਵੀ ਚੰਗਾ ਖਾਣ ਪੀਣ ਨੂੰ ਮਿਲ ਰਿਹਾ, ਜਿਹੜੇ ਸ਼ਹਿਰੀ ਲੋਕ ਨੇ ਉਹ ਵੀ ਖੁਸ਼ਹਾਲ ਨੇ, ਕਿਤੇ ਨਾ ਕਿਤੇ ਕੰਟਰੋਲ ਤੇ ਕਰਨਾ ਪੈਣਾ, ਜੇ ਨਾ ਕੰਟਰੋਲ ਕੀਤਾ ਤੇ ਲੋਕ ਕੰਟਰੋਲ ਕਰਨਾ, ਲੋਕਾਂ ਨੇ ਸਰਕਾਰ ਨੂੰ ਕੰਟਰੋਲ ਕਰ ਦੇਣਾ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਅੱਛਾ ਪ੍ਰੋਫੈਸਰ, ਇੱਕ ਹੋਰ ਗੱਲ ਆ, ਤੁਸੀਂ ਸੰਗਰੂਰ ਦੀ ਗੱਲ ਕੀਤੀ, ਮੈਨੂੰ ਖ਼ਬਰ ਚੇਤੇ ਆਈ ਕਿ ਉਹ ਮੈਰੀਟੋਰੀਅਲ ਸਕੂਲ ਦਾ ਮਸਲਾ ਉਹ ਹੱਲ ਨਹੀਂ ਹੋਇਆ। ਦੇਖੋ ਮਾਪੇ ਕਿੰਨੀ ਵੱਡੀ ਗੱਲ ਕਹਿ ਰਹੇ ਨੇ ਕਿ ਬੱਚਿਆਂ ਦੇ ਉੱਤੇ ਕਰੈਕਟਰ ਨੂੰ ਲੈ ਕੇ, ਚਰਿੱਤਰ ਨੂੰ ਲੈ ਕੇ ਕੁੜੀਆਂ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ ਵਾਰਡਨ ਵੱਲੋਂ, ਹਾਲਾਂਕਿ ਇਹਦਾ ਦੂਜਾ ਪੱਖ ਸਾਹਮਣੇ ਨਹੀਂ ਆਇਆ, ਪਰ ਮਾਪੇ ਕੋਈ ਕਮਲੇ ਤੇ ਹੈ ਨਹੀਂ ਕਿ ਉਹ ਏਦਾਂ ਇਲਜ਼ਾਮ ਲਾ ਲੈਣ। ਇੱਕ ਤਰੀਕੇ ਦਾ ਇਹ ਕਹਿ ਲਓ ਕਿ ਬੱਚਿਆਂ ਦੇ ਉੱਤੇ ਤੁਸੀਂ ਅਸ਼ਲੀਲ ਟਿੱਪਣੀਆਂ ਕਰ ਰਹੇ ਹੋ, ਬੱਚੇ ਤੁਹਾਡੇ ਤੇ ਸਵਾਲ ਚੁੱਕ ਰਹੇ ਨੇ, ਤੁਸੀਂ 5 ਦਿਨ ਦੀ ਛੁੱਟੀ ਤੇ ਕਰ ਦਿੱਤਾ, ਤੇ ਹੁਣ ਜਦੋਂ ਆਏ ਨੇ ਤੇ ਫਿਰ ਬੱਚੇ ਵੀ ਅੱਜ ਕੱਲ੍ਹ ਪੜ੍ਹੇ ਲਿਖੇ ਬੱਚੇ ਨੂੰ ਵੀ ਮੈਰੀਟੋਰੀਅਸ ਸਕੂਲ ਦੇ ਨੇ। ਹੁਣ ਇਹ ਪਤਾ ਨਹੀਂ ਕੀ ਕਾਰਨ ਆ, ਕੋਇਨਸੀਡੈਂਸ ਆ ਸਿਰਫ, ਕਿ ਆਹ ਜਿਹੜਾ ਉਹ ਵੀ ਸੰਗਰੂਰ ਦੇ ਰੇਲਵੇ ਸਟੇਸ਼ਨ ਦੀ ਚੋਰੀ ਹੋਈ ਆ ਜਿਹੜਾ ਸੋਨੇ ਦੀ ਆ, ਤੇ ਇਹ ਵੀ ਸੰਗਰੂਰ ਦਾ ਹੀ ਮੈਰੀਟੋਰੀਅਸ ਸਕੂਲ ਆ। ਇਹ ਸਾਰਾ ਸੰਗਰੂਰ 'ਚ ਹੀ ਕਿਉਂ ਹੋ ਰਿਹਾ? ਕਿਉਂਕਿ ਇਹਨਾਂ ਦੀ
ਆਪਣੀ ਕੰਸਟੀਚੁਐਂਸੀ ਹੈ ਭਗਵੰਤ ਮਾਨ ਦੀ, ਉਹਦਾ ਆਪਣਾ ਏਰੀਆ, ਤਾਂ ਹੋ ਰਿਹਾ ਕਿ ਲੋਕ ਦੱਸ ਰਹੇ ਆ ਵੀ ਇਹ ਚੰਗਾ ਫਿਰ ਅਸੀਂ ਤੈਨੂੰ ਚੀਫ ਮਿਨਿਸਟਰ ਹੀ ਨਹੀਂ ਮੰਨਦੇ, ਇਹੋ ਜਿਹੀ ਕੋਈ ਗੱਲ ਚੱਲ ਰਹੀ ਹੈ। ਹੁਣ ਇਹ ਦੇਖ ਲਓ ਕਿ ਉਹ 5 ਦਿਨ ਬੱਚੀਆਂ ਨੂੰ ਘਰੇ ਭੇਜ ਦਿੱਤਾ, ਆ ਗਈਆਂ, ਮਾਂ ਬਾਪ ਨਾਲ ਆਏ, ਮਾਂ ਬਾਪ ਨੂੰ ਉਹਨਾਂ ਨੇ ਬੱਚੀਆਂ ਨੇ ਪੂਰੀਆਂ ਕਹਾਣੀਆਂ ਦੱਸੀਆਂ ਹੋਣਗੀਆਂ। ਬੱਚੀਆਂ ਉਹ ਬੇਵਕੂਫ ਬੱਚੀਆਂ ਨਹੀਂ, ਉਹ ਮੈਰੀਟੋਰੀਅਸ ਬੱਚੀਆਂ ਆ, ਮੈਰਿਟ 'ਤੇ ਆਈਆਂ ਹੋਈਆਂ ਬੱਚੀਆਂ, ਉਹ ਬੋਲਦੀਆਂ ਕੜਕ ਕੜਕ ਕੇ ਬੋਲਦੀਆਂ, ਉਹਨਾਂ ਨੂੰ ਕੋਈ ਡਰ ਨਹੀਂ ਹੈ। ਇਹ ਚਾਹੁੰਦੇ ਆ ਕਿ ਉਹਨਾਂ ਦੇ ਉੱਤੇ ਕੋਈ ਇਹੋ ਜਿਹਾ ਦੋਸ਼ ਲਾ ਕੇ, ਇਹ ਹੁੰਦਾ ਹੀ ਆ ਜਿਹੜੀ ਵੀ ਕੋਈ ਲੇਡੀ ਖੜੀ ਹੋ ਕੇ ਅੱਖਾਂ 'ਚ ਅੱਖ ਮਿਲਾ ਕੇ ਗੱਲ ਕਰਦੀ ਆ, ਇਹ ਤੇ ਜੀ ਕਰੈਕਟਰ ਲੈਸ ਹੈ, ਇਹ ਤੇ ਪਹਿਲੀ ਗੱਲ ਹੁੰਦੀ, ਔਰ ਉਹ ਕੋਈ ਹੋਰ ਨਹੀਂ, ਕੋਈ ਹੋਰ ਨਹੀਂ, ਉਹ ਕੋਈ ਦੂਜੀ ਲੇਡੀ ਹੀ ਕਹੀ ਜਾ ਰਹੀ ਹੈ ਵਾਰਡਨ। ਤੇ ਇਹ ਦੇਖੋ ਤੁਸੀਂ ਹਾਲਾਤ, ਜਿਹੜੀ ਹੋਰ ਵੀ ਤਰਾਸਦੀ ਵਾਲੀ ਗੱਲ ਆ। ਇਸ ਲਈ ਉਹਨਾਂ ਦੇ ਤੇ ਇੱਕੋ ਹੀ ਗੱਲ ਕਹਿ ਰਹੇ ਕਿ ਵਾਰਡਨ ਨੂੰ ਬਦਲੋ, ਪ੍ਰਿੰਸੀਪਲ ਨੂੰ ਬਦਲੋ, ਕਿਉਂਕਿ ਇਹਨਾਂ ਨੇ ਸਾਡੀ ਸੁਣਦੀਆਂ ਕੋਈ ਨਹੀਂ। ਬਦਲ ਦੇਣ ਕਿਹੜੀ ਵੱਡੀ ਗੱਲ ਆ, ਕੋਈ ਹੋਰ ਇਹਨਾਂ ਨੂੰ ਪ੍ਰਿੰਸੀਪਲ ਨਹੀਂ ਮਿਲਦੀ, ਇਹ ਕੋਈ ਪੋਲੀਟੀਕਲ ਮਾਮਲਾ ਨਹੀਂ ਹੈ, ਬੱਚਿਆਂ ਦੇ ਭਵਿੱਖ ਦਾ ਆ, ਤੇ ਮੈਰੀਟੋਰੀਅਸ ਸਕੂਲ ਦਾ ਵੀ ਹੈ, ਇੱਕ ਉਹਦੀ ਜਿਹੜੀ ਸ਼ਾਨ ਦਾ ਵੀ ਮਾਮਲਾ ਹੈਗਾ। ਜੇ ਬੱਚੀਆਂ ਨੇ ਇੰਨਾ ਕੁਝ ਕੀਤਾ ਹੀ ਆ ਤੇ ਇੰਨਾ ਕੁ ਕਰ ਦੇਣਾ ਚਾਹੀਦਾ, ਪਰ ਹੈ ਇਹ ਬੜੀ ਨਮੋਸ਼ੀ ਵਾਲੀ ਗੱਲ ਆ ਕਿ ਤੁਸੀਂ ਉਸ ਗੱਲ ਦਾ ਹੱਲ ਕੱਢਣ ਲਈ ਉਹਨਾਂ ਨੂੰ, ਬੱਚੀਆਂ ਨੂੰ ਇਹ ਕਹਿੰਦੀ ਆ ਉਹ, ਜਦੋਂ ਉਹ, ਮੈਂ ਜਾਣਦਾ ਵਾਰਡਨ 'ਚ ਕੀ, ਵਾਰਡਨ ਕੀ ਕਰਦੇ, ਮੈਂ ਖੁਦ ਤੁਹਾਨੂੰ ਸ਼ਾਇਦ ਅੰਦਾਜ਼ਾ ਨਹੀਂ, ਮੈਂ 16 ਸਾਲ ਹੋਸਟਲ ਦੀ ਲਾਈਫ ਰਿਹਾ, 16 ਸਾਲ ਬਹੁਤ ਹੁੰਦੇ ਆ, 1970 ਤੋਂ ਲੈ ਕੇ 86 ਤੱਕ, ਔਰ ਉਸ ਹੋਸਟਲ ਲਾਈਫ 'ਚ ਮੈਂ ਜਾਣਦਾ ਜਿਹੜੇ ਵਾਰਡਨ ਆ ਉਹਨਾਂ ਨੂੰ ਇੱਕ ਪ੍ਰੋਵੀਜ਼ਨ ਮਿਲਦਾ, ਉਹ ਕੀ ਹੁੰਦਾ, ਕੋਠੀ ਮਿਲਦੀ ਆ, ਤੇ ਉਹ ਕੋਠੀ ਨਾਲ, ਕਿਉਂਕਿ ਵੈਸੇ ਤੇ ਘਰ ਯੂਨੀਵਰਸਿਟੀਆਂ 'ਚ ਘੱਟ ਹੁੰਦੇ ਆ, ਤੇ ਉਹ ਮਿਲ ਜਾਂਦੀ। ਦੂਸਰਾ ਉਹਨਾਂ ਨੂੰ ਇਹ ਮਿਲਦਾ ਸੀਗਾ ਕਿ ਖਾਣਾ ਬਣਿਆ ਬਣਾਤਾ, ਵਧੀਆ ਘਰ ਚਲੇ ਜਾਣਾ ਵਾਰਡਨ ਦੇ, ਜਿਹੜੇ ਵੀ, ਮਤਲਬ ਮੈਂ ਨਹੀਂ ਕਹਿੰਦਾ ਕਿ ਸਾਰੇ ਹੀ, ਪਰ ਜੇ ਉਹ ਚਾਹੁਣ ਇੱਛਾ ਰੱਖਣ ਤੇ ਫੱਟ ਦੇਣੀ ਖਾਣ, ਤੜਕੇ ਲੱਗ ਕੇ ਦੇਸੀ ਘਿਓ ਦੇ ਨਾਲ ਆਂਡਿਆਂ ਦੀ ਭੁਰਜੀ, ਮੈਂ ਪੁਰਾਣੀਆਂ ਗੱਲਾਂ ਕਰ ਰਿਹਾ, ਇਹ ਜਾਣੇ ਆ, ਕਿਉਂਕਿ ਵਾਰਡਨ ਨੇ ਸਾਰੇ ਫੈਸਲੇ ਕਰਨੇ, ਇਹੀ ਗੱਲ ਇਹਦੀ। ਇਹ ਬੰਦੇ ਨੇ ਉਹਨੂੰ ਤੇ ਤੜਕੇ ਲਾ ਲਾ ਕੇ ਖਵਾਉਂਦੇ ਰਹੇ ਵਾਰਡਨ ਨੂੰ, ਜਿਹੜੇ ਤੇ ਉਹਨਾਂ ਨੂੰ ਓਨਾ ਹੀ ਪਾਣੀ ਪਾ ਕੇ ਦੇ ਦਿੰਦੇ ਰਹੇ, ਉਹ ਤਾਂ ਪਿੱਟਦੀਆਂ ਵੀ ਇਹਦੇ ਸਾਡੀ ਜਿਹੜੀ ਵਾਰਡਨ ਆ ਉਹੀ ਕਰਪਟ ਹੈਗੀ ਆ, ਤੇ ਉਹਦੇ ਉਹਨੇ ਸੁਧਾਰ ਕੀ ਕਰਨਾ, ਉਹ ਤੇ ਕਰਪਟ ਲੋਕਾਂ ਦਾ, ਭ੍ਰਿਸ਼ਟ ਲੋਕਾਂ ਦਾ ਸਾਥ ਦੇ ਰਹੀ ਹੈ ਤੇ ਉਹਨਾਂ ਦੇ ਨਾਲ ਖੜੀ ਹੈ, ਉਹ ਜਿਸ ਕੰਮ ਲਈ ਲਾਈ ਆ ਬੱਚੀਆਂ ਨੂੰ ਦੇਖਭਾਲ ਕਰਨ ਲਈ, ਉਹ ਤੇ ਕੰਮ ਕਰੇ ਨਹੀਂ ਰਹੀ, ਤੇ ਪ੍ਰਿੰਸੀਪਲ ਕੋਲ ਜਾਂਦੇ ਆ ਤੇ ਉਹਨੇ ਵੀ ਨਹੀਂ ਕੋਈ ਵੇਲੇ ਸਿਰ ਐਕਸ਼ਨ ਕੀਤਾ। ਮੇਰਾ ਖਿਆਲ ਆ ਕਿ ਇਹ ਜਿਹੜਾ ਵੱਡਾ ਕੇਸ ਆ, ਜਿਉਂ ਦੇਖੋ ਤੇ ਇੱਕ ਬੱਚੀਆਂ ਦੇ ਭਵਿੱਖ ਦਾ, ਇੱਕ ਉਹਨਾਂ ਦੀ ਆਵਾਜ਼ ਦਾ, ਜੇ ਆਪਾਂ ਨਹੀਂ ਸੁਣਾਂਗੇ ਉਹਨਾਂ ਦੀ ਆਵਾਜ਼ ਨੂੰ, ਤੇ ਕੱਲ ਨੂੰ ਇਹ ਦੱਬੀਆਂ ਦਬਾਈਆਂ ਫਿਰ ਕੀ ਦੇਸ਼ ਦੇ ਵਿੱਚ ਉਹ ਇੱਕ ਮਾਣਯੋਗ ਸਾਡੇ ਸਿਟੀਜ਼ਨ ਬਣਨਗੀਆਂ, ਇੱਥੋਂ ਦੇ ਬਛਿੰਦੇ ਬਣਨਗੇ। ਮੇਰਾ ਖਿਆਲ ਹੈ ਕਿ ਇਹਦੇ ਬਾਰੇ ਤੇ ਸੁਖਵਿੰਦਰ ਇਹਨਾਂ ਨੂੰ ਫੈਸਲਾ ਲੈ ਹੀ ਲੈਣਾ ਚਾਹੀਦਾ, ਇਦੋਂ ਪਹਿਲਾਂ ਕਿ ਹੋਰ ਉਹ ਪੋਲੀਟੀਕਲ ਮਾਮਲਾ ਤੂਲ ਫੜੇ। ਬਿਲਕੁਲ ਉਹੀ ਗੱਲ ਜਿਹੜੀ ਆਪਾਂ ਪਹਿਲੇ ਦਿਨ ਕੀਤੀ ਸੀ ਕਿ ਮੰਤਰੀ ਹਰਜੋਤ ਬੈਂਸ, ਸਭ ਤੋਂ ਪਹਿਲਾਂ ਤਾਂ ਮੰਤਰੀ ਦੇ ਉੱਤੇ ਜ਼ਿੰਮੇਵਾਰੀ ਬਣਦੀ ਹੈ ਨਾ ਕਿ ਤੁਹਾਡੇ ਅੰਡਰ ਸਾਰਾ ਕੁਝ ਆਉਂਦਾ, ਤੁਸੀਂ ਉਹ 307 ਦਾ ਪਰਚਾ ਕਰਾ ਕੇ ਉਹ ਪੱਲਾ ਨਹੀਂ ਝਾੜ ਸਕਦੇ, ਉਹਦੇ ਬਾਰੇ ਤਾਂ ਜਵਾਬ ਦੇਣਾ ਪੈਣਾ, ਉਹਦੇ ਬਾਰੇ ਹੋਰ ਨਹੀਂ ਤੇ ਚਲੋ ਮਾਪੇ ਉਹ ਬੱਚੇ ਪੜ੍ਹੇ ਲਿਖੇ ਜੋ ਮੈਰੀਟੋਰੀਅਸ ਨੇ, ਮੈਰਿਟ ਆਏ ਨੇ, ਉਹ ਸਾਰੇ ਪੁੱਛਦੇ ਰਹਿਣਗੇ, ਨਹੀਂ ਤੇ ਫਿਰ ਜਦੋਂ ਉਹ ਆਪਣੀ ਥਾਂ ਤੇ ਕਾਮਯਾਬ ਹੋਣਗੇ ਕਿਤੇ ਚੰਗੇ ਅਹੁਦਿਆਂ ਤੇ ਜਾਣਗੇ, ਤੇ ਫਿਰ ਉਦੋਂ ਜਾ ਕੇ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨਾਲ ਕੀ ਬੀਤੀ, ਉਹ ਕਿਸੇ ਨਾਲ ਅੱਗੋਂ ਨਹੀਂ ਹੋਣ ਦੇਣਗੇ, ਇਹ ਜ਼ਰੂਰੀ ਬਣਾਉਣਾ ਚਾਹੀਦਾ, ਤਾਂ ਹੀ ਜਿਹੜਾ ਉਹ ਪੰਜਾਬ ਸੁਧਰਨ ਵਾਲੇ ਪਾਸੇ ਜਾਏਗਾ। ਇਮਾਨਦਾਰੀ ਜਿਹੜੀ ਆ ਉਹ ਹੇਠਾਂ ਤੋਂ ਸ਼ੁਰੂ ਹੋਣੀ ਚਾਹੀਦੀ, ਉਹ ਹੌਲੀ ਹੌਲੀ ਦੇਖਾਂਗੇ ਇਸ ਮਾਮਲੇ 'ਚ, ਮੈਰੀਟੋਰੀਅਸ ਦੇ ਮਾਮਲੇ 'ਚ ਕੀ ਬਣਦਾ। ਪ੍ਰੋਫੈਸਰ ਸਾਹਿਬ, ਹੁਣ ਗੱਲ ਪੰਥਕ ਸਿਆਸਤ ਦੀ ਕਰੀਏ, ਆਪਾਂ ਜਿਹੜੀ ਗੱਲ ਕੱਲ ਕਰਦੇ ਸੀ ਕਿ ਰਾਜ ਮਾਮਲੇ ਦੇ ਵਿੱਚ ਕਿਤੇ ਨਾ ਕਿਤੇ ਕੁਝ ਇਸ ਤਰ੍ਹਾਂ ਦੇ ਸਵਾਲ ਵੀ ਖੜੇ ਹੁੰਦੇ ਨੇ ਕਿ ਆਖਿਰਕਾਰ ਰਾਜੋਆਣਾ ਸਾਹਿਬ ਕੀ ਕਿਸੇ ਦੇ ਇਸ਼ਾਰੇ ਤੇ ਕੰਮ ਕਰ ਰਹੇ ਨੇ, ਜਾਂ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਸ਼੍ਰੋਮਣੀ ਕਮੇਟੀ ਨੇ ਸਾਰਾ ਕੁਝ ਉਹਨਾਂ ਦਾ ਹੁਣ ਤੱਕ ਕੇਸ ਵਗੈਰਾ ਜਾਂ ਖਰਚੇ ਵਗੈਰਾ ਝਲਣੇ, ਜਾਂ ਉਹਨਾਂ ਦੀ ਭੈਣ ਨੇ ਜੋ ਚੋਣ ਲੜੀ ਆ ਉਹਦੇ ਸਾਰੇ ਵਿੱਚ ਜੋ ਸਾਰਾ ਕੁਝ ਜੋ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੇ ਰਲ ਮਿਲ ਕੇ ਕੀਤਾ, ਜਿਵੇਂ ਵੀ ਹੋਇਆ ਸਵਾਲ ਦੂਜੇ ਪਾਸੇ ਵੀ ਖੜਦੇ ਨੇ। ਬੀਬੀ ਕਰਨਜੋਤ ਕੌਰ ਜਿਹੜੇ ਨੇ ਉਹਨਾਂ ਨੇ ਸੇਮ ਇਹੀ ਸਵਾਲ ਖੜੇ ਕੀਤੇ ਨੇ ਕਿ ਆਖਿਰਕਾਰ ਕਾਰਨ ਕੀ ਹੈ, ਹੁਣ ਰਾਜੋਆਣਾ ਸਾਹਿਬ ਦੇ ਮਾਮਲੇ 'ਚ ਕਮੇਟੀ ਵੀ ਬਣਾ ਦਿੱਤੀ ਕਿ ਥੋੜਾ ਚਰਣਾ ਪਾਇਓ ਕਿ ਮਸਲਾ ਹੁਣ ਅੱਗੇ ਕਿੱਥੇ ਪਹੁੰਚਿਆ, ਜਥੇਦਾਰ ਸਾਹਿਬ ਉਹਨਾਂ ਨੇ ਕੀ ਗੱਲ ਕੀਤੀ ਹੈ, ਤੇ ਇਹਦਾ ਅੰਤ ਕੀ ਲੱਗਦਾ ਹੈ ਕਿ ਕਿਤੇ ਗੱਲ ਨਿਬੜੇਗੀ ਜਾਂ ਫਿਰ ਇਹ ਮਸਲਾ 2024 ਦੀ ਇਲੈਕਸ਼ਨ ਦੇ ਮੱਦੇ ਨਜ਼ਰ ਅੱਗੇ ਵੱਧ ਵੀ ਸਕਦਾ ਕਿਤੇ। ਹੁਣ ਇਹ ਤੇ ਨਹੀਂ ਕਿਹਾ ਜਾ ਸਕਦਾ, ਇੱਕ ਤੇ ਇਹਨਾਂ ਨੇ 20 ਤਰੀਕ ਨੂੰ ਪ੍ਰੋਟੈਸਟ ਦੀ ਗੱਲ ਕੀਤੀ ਸੀ, 20 ਦਸੰਬਰ ਨੂੰ 31 ਦਸੰਬਰ ਤੱਕ ਨੋਟਿਸ ਜਾਰੀ ਆਪਣੀ ਵੱਲੋਂ ਬਿਆਨ ਦੇ ਕੇ ਕਿਹਾ ਕਿ ਇਸ ਗੱਲ ਦਾ ਫੈਸਲਾ ਕੇਂਦਰੀ ਸਰਕਾਰ ਲਵੇ, ਨਹੀਂ ਤੇ ਅਸੀਂ 31 ਦਸੰਬਰ ਤੋਂ ਬਾਅਦ ਆਪਣਾ ਐਕਸ਼ਨ ਆਪ ਲੈਣ ਲਈ ਮਜਬੂਰ ਹੋਵਾਂਗੇ। ਇਹ ਗੱਲ ਤੇ ਉਹਨਾਂ ਨੇ ਕਹੀ ਆ, ਔਰ ਇੰਨਾ ਕੁ ਪਹਿਲਾਂ ਹੀ ਕਰਨਾ ਚਾਹੀਦਾ ਸੀ, ਭੁੱਖ ਹੜਤਾਲ ਕਰਨ ਤੋਂ ਬਾਅਦ ਹੀ ਕਾਹਨੂੰ ਚੇਤੇ ਆਉਣਾ ਸੀ, ਵੈਸੇ ਹੀ ਕਰਨਾ ਚਾਹੀਦਾ।
ਹੁਣ ਇੱਕ ਪਾਸੇ ਤੇ ਆਪਾਂ ਇਹਨਾਂ ਲੋਕਾਂ ਨੂੰ ਸਨਮਾਨਿਤ ਵੀ ਕਰਦੇ ਹਾਂ ਜਿਹੜੇ ਅੰਦਰ ਜੇਲ੍ਹ ਦੇ ਵਿੱਚ ਗਏ ਆ, ਆਪਾਂ ਉਹਨਾਂ ਨੂੰ ਇੱਕ ਸਿੱਖੀ ਦਾ ਆਣ ਬਾਣ ਮੰਨਦੇ ਹਾਂ। ਔਰ ਤੁਸੀਂ, ਮੈਂ ਇੱਕ ਨਵੀਂ ਟਰਮ ਵੀ ਸੁਣੀ ਆ, ਮੈਨੂੰ ਨਹੀਂ ਪਤਾ ਕਿ ਜਿੰਦਾ ਸ਼ਹੀਦ, ਕੌਮ ਦੇ ਜਿੰਦਾ ਸ਼ਹੀਦ ਤੁਸੀਂ ਦੇਖਿਆ ਹੋਣਾ। ਇਹ ਵੈਸੇ ਤੇ ਬੜਾ ਅਲੱਗ ਜਿਹਾ ਲੱਗਦਾ ਵੀ ਸ਼ਹੀਦ ਤੇ ਸ਼ਹੀਦ ਹੀ ਹੁੰਦਾ, ਜਿੰਦਾ ਸ਼ਹੀਦ ਕੀ ਹੋਇਆ। ਪਰ ਉਹ ਫਿਰ ਵੀ ਚਲੋ, ਜੋ ਇਹਨਾਂ ਨੇ ਜਿਸ ਕਿਸਮ ਦਾ ਵੀ ਇੱਕ ਡੈਜ਼ਿਗਨੇਸ਼ਨ ਦਿੱਤਾ, ਇੱਕ ਨਵੀਂ ਮੇਰੀ ਵੀ ਵਿਕੈਬਲਰੀ 'ਚ ਇੱਕ ਸ਼ਬਦਾਵਲੀ ਨਵੀਂ ਐਡ ਹੋ ਗਈ ਹੈ। ਹੁਣ ਉਹਨਾਂ ਨੇ ਉੱਥੇ ਤੁਸੀਂ ਪੜ੍ਹਿਆ ਸੁਣਿਆ ਹੋਣਾ ਹੈ ਕਿ ਕਿਵੇਂ ਉਹਨਾਂ ਨੇ ਸਾਰਾ ਬਿਆਨ ਆਪਣਾ ਸਾਰਾ ਦਿੱਤਾ, ਸਾਰਾ ਲਿਖ ਪੜ੍ਹ ਕੇ ਉਹ ਉੱਥੇ ਉਹਨਾਂ ਨੇ ਅਨਾਊਂਸਮੈਂਟਾਂ ਕੀਤੀਆਂ। ਕਿੰਨਾ ਨੇ, ਪੰਜ ਸਾਹਿਬ ਐਚ ਜੀ ਪੀ ਸੀ ਦੇ ਜਿਹੜੇ ਬਿਲਕੁਲ ਬਿਲਕੁਲ, ਉਹ ਤੁਸੀਂ ਵੀ ਸੁਣਿਆ, ਮੈਂ ਵੀ ਸੁਣਿਆ। ਹੁਣ ਸਵਾਲ ਇੰਨਾ ਕੀ ਹੈ ਕਿ ਇਹ ਗੱਲ ਹੁਣ ਠੰਡੇ ਬਸਤੇ 'ਚ ਨਾ ਪੈ ਜੇ, ਕ੍ਰਾਈਸਿਸ 'ਤੇ ਖੜਾ ਹੋਇਆ ਹੀ ਹੈ ਐਚ ਜੀ ਪੀ ਸੀ ਲਈ। ਕ੍ਰਾਈਸਿਸ ਇਹੀ ਹੈ ਕਿ ਬੰਦਾ ਕਹਿ ਰਿਹਾ ਕਿ 28 ਸਾਲ, ਉਹਦੀ ਭੈਣ ਕਹਿ ਰਹੀ ਹੈ ਬਾਰ ਬਾਰ ਕਿ 28 ਸਾਲਾਂ ਕੱਟ ਲਏ ਆ। ਜੇ ਉਹਨਾਂ ਨੇ ਫਾਂਸੀ ਦੀ ਸਜ਼ਾ ਖਤਮ ਹੋ ਕੇ ਤੇ ਰਾਸ਼ਟਰਪਤੀ ਨੇ ਹੁਣ ਉਹਨੂੰ ਦੂਜੀ ਸਜ਼ਾ ਦਾ ਕਰੇ ਹੀ ਦਿੱਤਾ ਸੀਗਾ, ਤੇ ਉਹ ਵੀ ਤੇ ਹੁਣ ਪੂਰੀ ਹੋ ਗਈ ਆ, ਉਮਰ ਕੈਦ ਤੇ ਪੂਰੀ ਹੋ ਗਈ। ਉਹਨੂੰ ਬਾਹਰ ਆਉਣ ਦੀ ਗੱਲ ਕੀਤੀ ਜਾਵੇ ਨਾ, ਬਾਹਰ ਲਿਆਉਣ ਦੀ ਗੱਲ ਕੀਤੀ ਜਾਵੇ, ਹੋਰ ਕੀ, ਸਾਰੀ ਉਮਰ 'ਚ ਅੰਦਰ ਹੀ ਸਾੜਨ ਦੇਣਾ। ਇਹ ਜਿਹੜਾ ਗੱਲ ਮਾਮਲਾ ਹੈਗਾ ਉਹ ਤੂਲ ਤੇ ਫੜ ਰਿਹਾ ਆ, ਕਿਉਂਕਿ ਤੁਹਾਨੂੰ ਪਤਾ ਬਸ ਮੋਹਾਲੀ ਦੇ ਵਿੱਚ ਵੀ ਬੰਦੀ ਸਿੰਘਾਂ ਨੂੰ ਛਡਾਉਣ ਲਈ ਲੰਮਾ ਮੋਰਚਾ ਲੱਗਿਆ, ਹੁਣ ਇਹ ਦੂਜੇ ਰੂਪ ਦੇ ਵਿੱਚ ਇਹ ਇੱਕ ਨਵਾਂ ਜੇਲ੍ਹ ਦੇ ਅੰਦਰ ਸ਼ੁਰੂ ਹੋਇਆ ਆ। ਤਾਂ ਮੈਨੂੰ ਇੱਕ ਗੱਲ ਜ਼ਰੂਰ ਲੱਗਦੀ ਹੈ ਕਿ ਭੁੱਖ ਹੜਤਾਲ ਠੀਕ ਹੈਗੀ ਆ, ਕਰ ਲਈ ਸੰਬੋਲਿਕ ਤੌਰ 'ਤੇ, ਪਰ ਜੇ ਉਹਨੂੰ ਲਗਾਤਾਰ ਉਸੇ ਤਰੀਕੇ ਨਾਲ ਹੀ ਰੱਖਣਗੇ ਤੇ ਉਸਨੂੰ ਥੋੜ੍ਹਾ ਜਿਹਾ ਲਚਕੀਲਾਪਣ ਉਹਦੇ 'ਚ ਨਹੀਂ ਹੋਊਗਾ ਤੇ ਉਹ ਜ਼ਿਆਦਾ ਸੰਕਟ ਵੀ ਖੜਾ ਗੱਲਾਂ ਕਰ ਸਕਦੀਆਂ, ਕਿਉਂਕਿ ਗੱਲਾਂ ਫਿਰ ਉਹ ਇਹ ਹੋ ਸਕਦਾ ਕਿ ਬਲਵੰਤ ਸਿੰਘ ਰਾਜੋਆਣਾ ਦੇ ਵੀ ਹੱਥ 'ਚ ਨਾ ਰਹਿਣ, ਕਿਉਂਕਿ ਫਿਰ ਹੋਰ ਇਹੋ ਜਿਹੀਆਂ ਸ਼ਕਤੀਆਂ ਵੀ ਵਿੱਚ ਆ ਟਪਕਦੀਆਂ ਤੇ ਐਸ ਜੀ ਪੀ ਸੀ ਦੇ ਤੇ ਹੱਥ 'ਚੋਂ ਉਸੇ ਵੇਲੇ ਹੀ ਚਲੇ ਜਾਣਗੇ। ਜੇ ਇਸੇ ਕਿਸਮ ਦਾ ਸੰਬੋਲਿਕ ਤੌਰ 'ਤੇ ਠੀਕ ਹੈ, ਟੋਕਨ ਦੇ ਤੌਰ 'ਤੇ ਉਹਨਾਂ ਨੇ ਕਿਹਾ, ਯਾਦ ਦਿਲਾਇਆ ਇਹਨਾਂ ਨੂੰ ਔਰ ਆਪਣਾ ਪ੍ਰੋਟੈਸਟ ਕੀਤਾ, ਪਰ ਨਾਲੋ ਨਾਲ ਹੀ ਜੇ ਕੋਈ ਇਹਨਾਂ ਨੂੰ ਲੀਡਰ ਬਣਾਉਣ ਜਾਂਦੇ ਆ 1-2-3 ਦਿਨ ਦੀ ਭੁੱਖ ਹੜਤਾਲ ਤੋਂ ਬਾਅਦ, ਮੇਰਾ ਖਿਆਲ ਹੈ ਕਿ ਉਹਨਾਂ ਨੂੰ ਇਸ ਗੱਲ ਤੋਂ ਪਿੱਛੇ ਹਟ ਜਾਣਾ ਚਾਹੀਦਾ। ਪਰ ਨਾਲ ਹੀ ਇਸ ਗੱਲ ਦਾ ਵੀ ਚੇਤਾਵਨੀ ਤੇ ਦੇਣੀ ਚਾਹੀਦੀ ਹੈ ਐਸ ਜੀ ਪੀ ਸੀ ਦੇ ਲੀਡਰ ਸਾਹਿਬਾਨਾਂ ਨੂੰ ਵੀ, ਭਾਈ ਜਿਸ ਸਪੀਡ ਨਾਲ ਤੁਸੀਂ ਚੱਲ ਰਹੇ ਆ, ਜਿਸ ਤਰੀਕੇ ਨਾਲ 12 ਸਾਲ ਹੋ ਗਏ, 10 ਸਾਲ ਹੋ ਗਏ ਚੱਲੇ ਆ ਜਿਸ ਸਪੀਡ ਨਾਲ, ਤਾਂ ਅਸੀਂ 2012 ਦੀ ਗੱਲ ਆ, ਤੇ ਉਸ ਸਪੀਡ ਦੇ ਨਾਲ ਤੇ ਫਿਰ ਮੈਨੂੰ ਸਾਰੀ ਉਮਰ ਅੰਦਰ ਹੀ ਰਹਿਣਾ ਪਊਗਾ। ਇਹ ਉਹਨਾਂ ਦੀ ਚਿੰਤਾ ਵੀ ਹੈਗੀ ਆ, ਇਹ ਗੱਲ ਉਹਨਾਂ ਦੀ ਠੀਕ ਵੀ ਹੈ ਰਾਜੋਆਣਾ ਦੀ। ਇਸ ਲਈ ਇਹਨਾਂ ਨੂੰ ਵੀ ਆਪਣਾ ਕੰਮ ਜ਼ਿਆਦਾ ਸੀਰੀਅਸਲੀ ਕਰਨਾ ਚਾਹੀਦਾ ਆ, ਤਾਂ ਕਿ ਦੁਬਾਰਾ ਇਹੋ ਜਿਹੀ ਨੌਬਤ ਨਾ ਪਹੁੰਚੇ। ਅਲੱਗ ਸੈਗਮੈਂਟ ਦੇ ਵਿੱਚ ਪ੍ਰੋਫੈਸਰ ਆਖਰੀ ਸਵਾਲ ਲੈਂਦੇ ਹਾਂ ਕਿ ਸਰਦਰੁੱਤ ਇਜਲਾਸ ਚੱਲ ਰਿਹਾ, ਗ੍ਰਹਿ ਮੰਤਰੀ ਅਮਿਤ ਸ਼ਾਹ ਹੋਰਾਂ ਨੇ ਜੋ ਚਰਚਾ ਇਹਦੇ ਉੱਤੇ ਛਿੜੀ ਹੋਈ ਹੈ, ਜਿਹੜੇ 2 ਨਵੇਂ ਬਿੱਲ ਲਿਆਂਦੇ ਨੇ ਜੰਮੂ ਕਸ਼ਮੀਰ ਦੇ ਧਾਰਾ 370 ਟੁੱਟਣ ਤੋਂ ਬਾਅਦ, ਉਹਨੂੰ ਲੈ ਕੇ ਹਾਲਾਂਕਿ ਬਾਕੀ ਧਿਰਾਂ ਨੇ ਜਿਹੜਾ ਉਹ ਸਾਥ ਵੀ ਦਿੱਤਾ, ਪਰ ਇਹਦੇ ਉੱਤੇ ਹੋਰ ਚਰਚਾ ਮੰਗੀ ਜਾ ਰਹੀ ਹੈ ਕਿ ਇਸ ਉੱਤੇ ਇੱਕ ਵੱਖਰੀ ਟਾਕ ਕੀਤੀ ਜਾਵੇ ਕਿ ਆਖਿਰਕਾਰ ਇਹਦੇ ਨਾਲ ਹਾਲਾਤ ਕਿੱਦਾਂ ਬਦਲਣਗੇ, ਜਾਂ ਪਾਕਿਸਤਾਨ ਓਕੂਪਾਈਡ ਕਸ਼ਮੀਰ ਨੂੰ ਲੈ ਕੇ ਜਿਹੜਾ ਉਧਰਲੇ ਪਾਸੇ ਤੁਰ ਗਿਆ ਉਹ ਕਿੱਦਾਂ ਆਪਣੇ ਹੱਕ ਵਿੱਚ ਲੈ ਕੇ ਆਉਣਾ, ਉਹੀ ਅਖੰਡ ਭਾਰਤ ਦੀਆਂ ਗੱਲਾਂ 2024 ਤੋਂ ਪਹਿਲਾਂ ਇਹ ਬੜਾ ਕੁਛ ਨਜ਼ਰ ਆ ਰਿਹਾ ਇਹੋ ਜਿਹਾ ਜਿਹੜਾ ਆਪਾਂ ਪਹਿਲਾਂ ਵੀ ਚਰਚਾ ਕੀਤੀ ਹੈ, ਇਹਨੂੰ ਥੋੜਾ ਜਿਹਾ ਨਵੇਂ ਰੂਪ ਦੇ ਵਿੱਚ ਵੇਖਿਆ ਜਾ ਰਿਹਾ ਕਿ ਪਾਕਿਸਤਾਨ ਓਕੂਪਾਈਡ ਕਸ਼ਮੀਰ ਜਾਂ ਜੰਮੂ ਕਸ਼ਮੀਰ ਦੇ ਜਿਹੜੇ ਨਵੇਂ ਬਿੱਲ ਲਿਆਉਂਦੇ ਨੇ ਉਹਨਾਂ ਦੇ ਵਿੱਚ ਕੀ ਰੱਖਿਆ ਜਾਣਾ, ਫਿਰ ਇੱਕ ਭਾਰਤ, ਇੱਕ ਰਾਸ਼ਟਰ, ਇੱਕ ਸੰਵਿਧਾਨ, ਇੱਕ ਪ੍ਰਧਾਨ ਮੰਤਰੀ ਏਦਾਂ ਦੀਆਂ ਗੱਲਾਂ ਕਰਦੇ ਨੇ, ਇਹਨੂੰ ਕਿਵੇਂ ਵੇਖਿਆ ਜਾ। ਚਲੋ ਉਹ ਤੇ ਉੱਥੇ ਹੁਣ ਮੁਸਲਿਮ ਮੈਜੋਰਿਟੀ ਸਟੇਟ ਸੀ, ਇਹਨਾਂ ਨੂੰ ਬੜਾ ਉਸ ਗੱਲ ਦੀ ਚਿੜ ਸੀਗੀ ਕਿ ਮੁਸਲਿਮ ਮੈਜੋਰਿਟੀ ਸਟੇਟ ਹੋਵੇ ਤੇ ਦੂਜਿਆਂ ਨਾਲੋਂ ਉਹਨਾਂ ਦੇ ਵੱਧ ਅਧਿਕਾਰ ਹੋਣ। ਉਹ ਉਹਨਾਂ ਨੇ ਆਪਣਾ ਧਾਰਾ 370 ਹਟਾ ਕੇ ਰਾਂਝਾ ਰਾਜੀ ਕਰ ਲਿਆ, ਪਰ ਜਿਸ ਮਕਸਦ ਲਈ ਕੀਤਾ ਸੀ ਕਿ ਅਸੀਂ ਸ਼ਾਂਤੀ ਲਿਆਵਾਂਗੇ, ਰੁਜ਼ਗਾਰ ਹੋਊਗਾ, ਹਰੇ ਭਰੇ ਸਾਰਾ ਕੁਝ ਹੋ ਜਾਊਗਾ ਉੱਥੇ,
ਤੇ ਐਨ ਵਿਕਾਸ ਦੀ ਸਪੀਡ ਇੰਨੀ ਜ਼ਿਆਦਾ ਹੋਊਗੀ ਕਿ ਪੁੱਛੋ ਹੀ ਨਾ, ਸਿੱਧੀ ਜਾਣੀ ਸੱਤਵੇਂ ਸਮਾਨ ਨੂੰ ਛੂਊਗੀ। ਇਸ ਕਿਸਮ ਦਾ ਇਹਨਾਂ ਨੇ ਪ੍ਰਭਾਵ ਦਿੱਤਾ ਸੀਗਾ ਜਦੋਂ ਇਹ ਤਾਰਾ 370 ਤੋੜੀ। ਹੁਣ ਤੁਸੀਂ ਦੇਖ ਲਓ ਕਿ ਜੋ ਜਿੰਨੇ ਮਾਰਡਰ ਉੱਥੇ ਆਰਮੀ ਦੇ ਅਤੇ ਦੂਜਿਆਂ ਦੇ ਮੁੰਡਿਆਂ ਦੇ ਉਹਨਾਂ ਦੇ ਲੋਕਲ ਹੋ ਰਹੇ ਆਪਸ ਵਿੱਚ ਮਾਰਾ ਮਾਰੀ ਹੋ ਰਹੀ ਹੈ, ਮੈਨੂੰ ਤਾਂ ਲੱਗਦਾ ਪਹਿਲਾਂ ਨਾਲੋਂ ਤੇਜ਼ ਹੀ ਹੋਇਆ। ਅਤੇ ਫਿਰ ਜਦ ਤੁਸੀਂ ਤੁਹਾਡੀਆਂ ਰਾਜਨੀਤਿਕ ਪਿਉਂਤੜੇਬਾਜ਼ੀ ਉੱਥੇ ਸ਼ਾਂਤੀ ਲਿਆਉਣ ਦੇ ਵਿੱਚ ਹੋਈ ਨਹੀਂ, ਕਾਮਯਾਬ ਹੀ ਨਹੀਂ ਹੋਈ, ਉੱਧਰ ਨੂੰ ਉਹਦਾ ਕੋਈ ਕਾਰਗਰ ਹੀ ਨਹੀਂ ਹੋਈ, ਤਾਂ ਫਿਰ ਕਰ ਕੀ ਰਹੇ ਹਾਂ ਤੁਸੀਂ? ਇਹੀ ਕਰ ਰਹੇ ਹਾਂ ਨਾ ਜੋ ਤੁਸੀਂ ਕਰ ਸਕਦੇ ਹਾਂ ਧੱਕੇ ਨਾਲ, ਬਰੂਟ ਮੈਜੋਰਿਟੀ ਨਾਲ, ਕਿ ਹੁਣ ਅਸੀਂ ਜੀ 7 ਮੈਂਬਰ ਹੋਰ ਵਧਾ ਤੇ, ਕੁਝ ਨੋਮੀਨੇਟਡ ਮੈਂਬਰ 5-2 ਤੋਂ ਕਰਤੇ, 5 ਕਰਤੇ, ਉਹਦੇ 'ਚ ਅਸੀਂ ਕਸ਼ਮੀਰੀ ਜਿਹੜੇ ਪੰਡਿਤ ਆ ਉਹਨਾਂ ਦਾ ਕਰਤਾ, ਕੁਛ ਪੀ ਓ ਕੇ ਦੇ ਉੱਧਰੋਂ ਆਏ ਹੋਏ ਜਿਹੜੇ ਆ ਉਹਨਾਂ ਨੂੰ ਵੀ ਵਿੱਚ ਰੱਖ ਕੇ ਅਸੀਂ ਕਰਤਾ। ਇਹ ਇੱਕ ਨਵਾਂ ਸ਼ੋਸ਼ਾ ਹੋਊਗਾ, ਹੈ ਨਾ, ਉਹਦੇ 'ਚ ਇੱਕ ਨਵੀਂ ਡਿਬੇਟ ਛਿੜੂਗੀ। ਉਹ ਉੱਧਰੋਂ ਕਹਿਣਗੇ ਕਿ ਤੁਸੀਂ ਇੱਧਰੋਂ ਕਿਉਂ ਕਰ ਰਹੇ ਹਾਂ, ਇਹ ਕਹਿਣਗੇ ਕਿ ਉਹ ਸਾਡਾ ਕਸ਼ਮੀਰ ਦਾ ਅਟੁੱਟ ਅੰਗ ਆ। ਇਸ ਪਾਸੇ ਨੂੰ ਤੁਹਾਡੀ ਗੱਲ ਹੈ, ਠੀਕ ਹੈ, ਚਰਚਾ ਲਿਜਾਈ ਜਾ ਸਕਦੀ ਆ। 73 ਦੀ ਗੱਲ ਇਹ ਹੈ, ਓਵੈਸੀ ਉੱਥੇ ਬੋਲ ਰਿਹਾ ਸੀ ਖੜਾ ਹੋ ਕੇ, ਕਿ ਬਹੁਤ ਸਾਰਾ ਬਿਜ਼ਨਸ ਜੰਮੂ ਕਸ਼ਮੀਰ ਦੇ ਵਿੱਚ ਵੀ ਤਬਾਹ ਹੋਇਆ ਆ। 112 ਮੱਖਾਂ ਸ਼ਾਇਦ ਚੌਲ ਮਿੱਲਾਂ ਸੀਗੀਆਂ, 6 ਰਹਿ ਗਈਆਂ ਉੱਥੇ ਡੋਗਰਿਆਂ ਦੀਆਂ। ਤੁਸੀਂ ਉੱਥੇ ਇਹ ਸਿੱਧਾ ਰਾਜ ਕਰਕੇ ਆਪਣੀ ਇੱਕ ਰਾਜਨੀਤੀ ਤੇ ਪੂਰੀ ਕਿੜ ਤੇ ਕੱਢ ਲਈ, ਹੋ ਸਕਦੀ ਆ ਰਾਜਨੀਤੀ ਤੇ ਪੂਰੀ ਕਰ ਲਈ, ਖੁਸ਼ ਹੋ ਗਏ, ਪਰ ਥੱਲੇ ਤੁਸੀਂ ਕਸ਼ਮੀਰੀਆਂ ਦਾ ਤੇ ਛੱਡੋ, ਜੰਮੂ ਦੀ ਵੀ ਅਰਥ ਵਿਵਸਥਾ ਨੂੰ ਤਬਾਹ ਕੀਤਾ ਆ। ਉਹ ਲੋਕ ਵੀ ਤੁਹਾਡੇ ਤੋਂ ਖੁਸ਼ ਨਹੀਂ ਹੈਗੇ। ਹੁਣ ਉਹਨਾਂ ਦੀ ਮੰਗ ਇਹ ਸੀਗੀ, ਜਿਹੜੇ ਬੰਦੇ ਜਿਹੜੇ ਵਿਰੋਧੀ ਪਾਰਟੀਆਂ ਦੀ, ਕਿ ਘੱਟੋ ਘੱਟ ਹੁਣ ਚੋਣਾਂ ਤੇ ਕਰਾ ਦਿਓ, ਤੁਹਾਡੇ ਤੇ ਕੋਈ ਨਾਲ ਰਿਹਾ ਹੀ ਨਹੀਂ, ਨਾ ਲਦਾਖ ਆ ਨਾ ਇਹ ਹੈਗੇ ਆ, ਤੇ ਜੇ ਤੁਸੀਂ ਚੋਣਾਂ ਹੀ ਨਹੀਂ ਕਰਾਉਣੀਆਂ, ਇਹ ਕਿੰਨੀ ਕੁ ਦੇਰ ਬੈਠੇ ਹੋਏ? ਤੇ ਵੈਸੇ ਹੀ ਡੈਮੋਕ੍ਰੇਸੀ ਦੇ ਵਿਰੋਧ ਵਿੱਚ ਗੱਲ ਜਾਂਦੀ ਹੈ, ਇਹ ਡੈਮੋਕ੍ਰੇਟਿਕ ਮਾਇੰਡ ਸੈੱਟ ਦੀ ਗੱਲ ਨਹੀਂ ਹੈ ਕਿ ਇਸ ਤਰੀਕੇ ਨਾਲ 2024 'ਚ ਤੁਸੀਂ ਚੋਣਾਂ ਕਰਾਉਣੀਆਂ ਕਿ ਨਹੀਂ ਕਰਾਉਣੀਆਂ, ਉੱਥੇ ਇਹ ਵੀ ਫੈਸਲਾ ਲੈਣਾ ਪਊਗਾ। ਤੇ ਇਹਦੇ ਇਸੇ ਪਾਰਲੀਮੈਂਟ 'ਚ ਚਰਚਾ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਦੇਰ ਹੋ ਗਿਆ ਕਿ ਤੁਸੀਂ ਹੁਣ ਉਹਨੂੰ 19 ਤੋਂ ਹੁਣ ਤੱਕ ਦੇਖ ਲਓ ਨਾ, ਉੱਥੇ ਬੈਠ ਗਏ ਤੁਸੀਂ ਉੱਥੇ ਵੱਸ ਕੇ, ਹੁਣ ਉਹਨਾਂ ਨੂੰ ਇੰਜ ਹੀ ਜਾਣ ਦੇਣਾ। ਤੇ ਉਹਦਾ ਰਿਜ਼ਲਟ ਇਹ ਨਿਕਲ ਰਿਹਾ ਕਿ ਉੱਥੇ ਕੋਈ ਵੀ ਕਿਸੇ ਕਿਸਮ ਦੀ ਲਾਅ ਐਂਡ ਆਰਡਰ ਵਾਲੀ ਗੱਲ ਰਹੀ ਨਹੀਂ, ਸਗੋਂ ਜਿਹੜਾ ਜਿਸ ਆਤੰਕਵਾਦ ਨੂੰ ਖਤਮ ਕਰਨ ਲਈ ਇਹਨਾਂ ਨੇ ਕਿਹਾ ਸੀ, ਉੱਥੇ ਦੋਵਾਂ ਹੀ ਪਾਸਿਆਂ ਤੋਂ ਸਾਡੀ ਫੌਜ ਦਾ ਤੇ ਨੌਜਵਾਨਾਂ ਦਾ ਸਾਰਿਆਂ ਦਾ ਨੁਕਸਾਨ ਅੱਗੇ ਨਾਲੋਂ ਵੱਧ ਹੋ ਰਿਹਾ। ਸ਼ੁਕਰੀਆ ਪ੍ਰੋਫੈਸਰ, ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਤੁਹਾਡਾ, ਤੁਹਾਡੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।